श्रीकाल, मैं अनुपाल जाली हमेशा की तरह एवरी ट्यूजडे मॉर्निंग 11 to 12 थोड़ा स्वागत करते हैं डॉक्टर राज बेंच के शो के बीच, जो कि बहुत पॉपुलर शो, बड़ी दुनिया जुड़ती है क्योंकि दूरी बीमारी की लोगों को कमी नहीं है। बेशुमार लोग कोई ठंडी करके कोई किसी करके, बाकी जो असं गल करिए कोविड की, वो तो तुम्हें पता बेशुमार लोग बीमार हुए, वो हाली भी काफ़ी तकलीफ हैगी कंट्री के बीच। तो मैं अपना टाइम जाया नहीं करते, मैं डॉक्टर राज बेंच नूं स्वागत करके असी शो अगे लैके जाने। भाजी, वाहिगुरु जी का खालसा, वाहिगुरु की फतेह। वाहिगुरु जी का खालसा, वाहिगुरु जी की फतेह। भाजी, तबीयत किदा, की हाल है तुहाडा? मैं कई दफा फर्ज बनता है असी डॉक्टर का भी हाल पूछ लिए, चंगा लगता है। हाँ जी, हाँ जी, दैट्स राइट। सो डॉक्टर नूं तो हरेक वारी मरीज का हाल पूछना ही पैंदा है। बिल्कुल बिल्कुल, जे मरीज भी कदे कदे डॉक्टर नूं पूछ लवे तां सानूं भी खुशी हुंदी वी साडा वी हाल पुछिआ। डॉक्टर जी, आप बड़ी कमाल की गल है कि देखो जन्मदिन लोग मनाते हैं, तरह तरह की चीज़ा मनाते हैं। अज 23 मार्च है, पूरा एक साल हो गया बीमारी शुरू हुई, जो सा लास्ट ईयर मार्च के ना ये लॉकडाउन होया। यू नो, असं कई दफ़ा कहने कि भैड़िया गल्ला की याद करनिया ने, तुझू अच्छी गल्ला याद करनिया, पर आई थिंक दिस इज समथिंग दुनिया के दिमाग च जरूर गल रहेगी कि 23 मार्च एक दुनिया के कहर आई सी, और स्पैशली जब मैं लंडन की गल करा, अज पूरा एक साल हो गया। हाँ जी भाजी, दैट्स राइट। सो एक साल हो गया, देखो किन्नी जल्दी ये टाइम निकल गया, ते किन्नी मुसीबत लोगों नू आईया जी। किसी की जॉब टुट गई आ, किसी की बिजनेस फेल हो गई आ, किसी की सेहत बिल्कुल खराब हो गई आ, ते किन्नी मौतां हो गई आ, ते बड़ा यह अजीब जहा टाइम है जी। भाजी बिल्कुल, यूनो अगर तुसी गल करो अपन, जिदा मैं कहना अज पूरा साल गिरा है बीमारी की, समथिंग वी विल रिमैबर इन द हिस्ट्री जाएगा, चाहे तुम याद करना चाहो या ना चाहो, पीपल विल रिमैबर दैट इन द ईयर्स टू कम इन। डॉक्टर साहब, जो इंसान घरों निकलता ना, बड़ी इंपॉर्टेंट गल हैगी है, ये सानू सबक मिले एक बीमारी का। असं तुम जाने पर मैं छेती छेती जावा, मैं बड़े काम है टाउन के बीच, तुम शाम को घर आने, यार मैं अज दिन ठीक नहीं निकला, मेरा काम नहीं है, मेरा दिन खराब हो गया। वो बंदा एक दिन का जा एक वीकेंड खराब हो जाए, जा एक दिन खराब हो जाए, बड़ा अफसोस करता है। तुसी देखो एक साल हो गया, दुनिया एकदम स्टैंडस्टिल हो गई है, हुण भी तो दुनिया गुजारा हो ही रहा एक तरह का। हाँ जी, देखो ये लाइफ तो चली जाना है, लाइफ तो कदे खल खड़ता नहीं गा। हाँ जी, सारे काम चली जाने हैं, पर मुसीबत जरूर आई हैं, तो लोग कई दुखी होए आ, तो किसी की सेहत खराब हो गई है, किसी डिप्रैशन हो गया, तो अपने फैमिली मैंबर मिल नहीं सकते है। सो इदा दया बहुत आई हैं। बिल्कुल बिल्कुल, डॉक्टर साहब जी इकोनमी हिट करेगी ना, वो हाल ही थोड़ी बहुत न्यूज़ आ रही है, वड्डिया वड्डिया कंपनियां बंद हो रही ने, वड्डे वड्डे स्टोर्स बंद हो रहे हैं, मजोरिटी ऑफ द एयरलाइंस आर गोइंग टू रिसीवरशिप, बहुत जास्ती एयरलाइना बैंकरप्सी जा रही ने। अगर जो नहीं जा रही, उन्होंने अपनी फ्लीट अद्धी कर दी है, बाकी के जहाज सारे वापस कर दिए ने, क्योंकि कई उन्होंने बाई किए, उन्हें कई लीज के उपर होंगे। असं ये उपर भी एक रिपोर्ट करेंगे, बड़ा सिविल एविएशन का एक बड़ा अच्छा सब्जेक्ट है कि इनू प्रॉपर एक शो करना पेगा। डॉक्टर साहब, असं अज कोविड की गल करिए, मैं थोड़ा बहुत दस देव बिफोर असं अगे जाइए। यूके 4.3 मिलियन केसिज हुए ने सो फार अज साल गिरा, तो 126,000 तो उपर डैथ हुई है। हुण कल ही प्राइम मिनिस्टर ने अनाउंसमेंट की हैगी है, अगर जे चीज़ इंप्रूवमेंट नहीं हुई, यू नो जो थोड़ा फिगर मिलती है, एक दिन थोड़ा थले चले जाता, दूजे दिन उपर चले जाता, आई डोंट नो हाउ दैट वर्क्स, आई डोंट नो हाउ दैट हैपन्स, पर यह फिगर इन्फेक्शन के डेथ के उपर थले काफ़ी जाते हैं, बड़ा फर्क पैंदा। तो उन्होंने कहा जे अगर ए सुधार नहीं आया, तो वह बड़ा सीरियसली सोच रहे कि थर्ड लॉकडाउन होएगा एटलीस्ट मिनिमम फॉर 14 दिन। लेकिन उस टाइम के अगर उन्होंने डिसीजन बनानी पई, इट विल बी फुल 100% लॉकडाउन होएगा, उसके बारे तुम की कहोगे पहले? हाँ जी भाई, सो पहली गल तो यह भाई, जो पहला करोना इतने मुल्क आया, तो गवर्नमेंट ने बहुता सीरीयस नहीं लिया उस वेले, तो जे तो सारे उस वेले कहते फेस मास्क पाओ, तो मेरे ख्याल काफ़ी बचाव हो जाना सी, ते पर वो तो काफ़ी टाइम लंघ गया, तो वह करोना वायरस जी फैली गई, तो फैलती तो एक दूए दिन नालों ही सी, पर किने नहीं कहा भाई तुसी मास्क पा के रखो उस वेले। तो हुण जदों काम बढ़ जाता है, तुहानूं पता फिर वह काबू करना बहुत मुश्किल हो जाता है, तो हुण ये सिचुएशन आ गया भाई, जे हुण थर्ड वेव फिर आ गई, तो दोबारा लॉकडाउन तो फिर करना पैना ही आ, क्योंकि नंबर जिहड़े केसिस घटदे वह लॉकडाउन के नाल ही आ, होर कोई तरीका तो है ही नहीं गा।
ਕਿਉਂਕਿ ਜਦੋਂ ਪਿਛਲੇ ਅਗਸਤ ਵਿੱਚ ਲੋਕਡਾਊਨ ਖੋਲ ਦਿੱਤਾ ਸੀ, ਤੁਹਾਨੂੰ ਪਤਾ ਕਾਫੀ ਇੱਕ ਫਰਕ ਪੈ ਗਿਆ ਸੀ, ਕੇਸ ਬਹੁਤ ਘੱਟ ਹੁੰਦੇ ਸੀ, ਤੇ ਪਰ ਉਹ ਜਦੋਂ ਖੋਲ ਦਿੱਤਾ ਉਸੇ ਵੇਲੇ ਲੋਕੀ ਫੇਰ ਪੱਬਾਂ ਵਿੱਚ ਜਾਣ ਲੱਗ ਪਏ, ਰੈਸਟੋਰੈਂਟਾਂ ਵਿੱਚ ਜਾਣ ਲੱਗ ਪਏ, ਤੇ ਇਸੇ ਕਰਕੇ ਫਿਰ ਉਹ ਇਕਦਮ ਜਿਹੜੇ ਕੇਸਿਸ ਸੀ ਵੱਧ ਗਏ। ਹਾਂਜੀ, ਤੇ ਫਿਰ ਦੁਬਾਰਾ ਹੁਣ ਦੇਖੋ ਫਿਰ ਦੋ ਲੋਕਡਾਊਨ ਕਰਨੇ ਪਏ। ਸੋ ਐਕਚੁਅਲੀ ਪਬਲਿਕ ਜਿਹੜੀ ਉਹ ਬਾਹਲੇ ਸੈਂਸੀਬਲ ਨਹੀਂ ਹੈਗੇ। ਹਾਂਜੀ, ਜੇ ਜੇ ਤੁਸੀਂ ਜਾਣਾ ਹੀ ਆ ਬਾਹਰ ਤਾਂ ਫਿਰ ਵੀ ਫੇਸ ਕਵਰਿੰਗ ਰੱਖੋ ਤੇ ਆਪਣਾ ਬਚਾਅ ਕਰੋ ਤੇ ਦੂਸਰੇ ਨੂੰ ਜ਼ਰੂਰ ਬਚਾਓ। ਹਾਂਜੀ, ਪਰ ਲੋਕੀ ਜਿਹੜੇ ਸੀ ਉਹਨੇ ਸੈਂਸੀਬਲ ਕੰਮ ਨਹੀਂ ਕੀਤੇ, ਇਸੇ ਕਰਕੇ ਫਿਰ ਉਹ ਕੇਸ ਵੱਧ ਗਏ ਹਨ, ਇੰਨੀਆਂ ਮੌਤਾਂ ਹੋ ਦੁਬਾਰਾ ਫਿਰ ਹੋ ਗਈਆਂ। ਡਾਕਟਰ ਸਾਹਿਬ, ਇੱਕ ਗੱਲ ਹੈਗੀ ਹੈ, ਅਸੀਂ ਨਹੀਂ, ਮੈਂ ਕਹਾਂਗਾ ਕਿ ਗੌਰਮੈਂਟ ਦੀ ਕਮਜ਼ੋਰੀ ਸੀ ਜਾਂ ਗਲਤੀ ਸੀਗੀ, ਕਿਉਂਕਿ ਅਚਾਨਕ ਇਹ ਸਾਰਿਆਂ ਨੂੰ ਧੋਖਾ ਲੱਗਿਆ ਚੀਜ਼ ਦਾ, ਬਿਮਾਰੀ ਆਈ ਸਿਰਫ ਨਾ ਕਿ UK, ਸਾਰੀ ਦੁਨੀਆ 'ਚ ਨਹੀਂ ਸੀ ਪਤਾ ਕੀ ਹੋ ਰਿਹਾ, ਅਤੇ ਹਰ ਬੰਦੇ ਨੂੰ ਸਮਝਣਾ ਬੜਾ ਮੁਸ਼ਕਿਲ ਸੀਗਾ। ਮੇ ਵੀ ਜਿੱਦਾਂ ਤੁਸੀਂ ਕਿਹਾ, ਗੌਰਮੈਂਟ ਨੂੰ ਥੋੜ੍ਹਾ ਬਹੁਤਾ ਪਹਿਲਾਂ, ਕਿਉਂਕਿ ਉਹਨਾਂ ਦੇ ਐਕਸਪਰਟ ਮੈਡੀਕਲ ਟੀਮ ਹੁੰਦੀ ਹੈ ਵਿਦ ਇਨ ਦਾ ਗੌਰਮੈਂਟ ਦੇ ਵਿੱਚ, ਜੋ ਉਹਨਾਂ ਦੇ ਐਡਵਾਈਸ ਕਰਦੇ ਨੇ, ਉਹਦੇ ਵਿੱਚ ਲੋਕ ਕਹਿੰਦੇ ਨੇ ਕਿ ਥੋੜ੍ਹੀ ਗੌਰਮੈਂਟ ਦੀ ਕਮੀ ਰਹਿ ਗਈ ਹੈ, ਇਸ ਕਰਕੇ ਹੋਇਆ। ਲੇਕਿਨ ਅਗਰ ਜੇ ਤੁਸੀਂ ਉਹ ਦੂਜਾ ਪਾਸਾ ਦੇਖੋ ਆਪਣੇ ਲੋਕਾਂ ਦਾ, ਭਾਅ ਜੀ ਹੁਣ ਤੱਕ ਹੁਣ ਸਾਲ ਹੋ ਗਿਆ, ਹਾਲੇ ਵੀ ਸਾਡੇ ਲੋਕ ਗੌਰਮੈਂਟ ਦੀ ਗਾਈਡਲਾਈਨ ਨਹੀਂ ਫੋਲੋ ਕਰਦੇ। ਹਾਂ, ਦੈਟਸ ਰਾਈਟ, ਦੈਟਸ ਰਾਈਟ। ਸੋ ਪ੍ਰੋਬਲਮ ਹੈ ਪਬਲਿਕ ਦਾ ਹੀ ਹੈ ਮੇਨਲੀ, ਕਿਉਂਕਿ ਗੱਲ ਮੰਨਦੇ ਨਹੀਂ ਗੇ ਲੋਕੀ। ਹਾਂਜੀ, ਹਲੇ ਵੀ ਬਾਹਰ ਤੁਰੇ ਫਿਰਦੇ ਮਾਸਕ ਤੋਂ ਬਿਨਾਂ ਲੋਕੀ। ਸੋ ਸੈਲਫ ਕ੍ਰੀਏਟਿਡ ਪ੍ਰੋਬਲਮ ਬਣ ਜਾਂਦਾ ਆ, ਤੇ ਪਰ ਉਹ ਸੋਚਦੇ ਨਹੀਂ ਹੈਗੇ ਭਾਈ, ਅਸੀਂ ਸਿਰਫ ਆਪਣੇ ਆਪ ਨੂੰ ਨਹੀਂ ਖਤਰੇ 'ਚ ਪਾ ਰਹੇ, ਅਸੀਂ ਹੋਰਨਾਂ ਨੂੰ ਵੀ ਖਤਰੇ 'ਚ ਪਾ ਰਹੇ ਹਾਂ। ਭਾਅ ਜੀ, ਦੂਜਾ ਮੈਂ ਤੁਹਾਨੂੰ ਹੁਣੀ ਫਿਗਰ ਦੱਸ ਕੇ ਹਟਿਆ, ਡੈਥ ਵਗੈਰਾ, ਅਤੇ ਤੁਹਾਨੂੰ ਇਨਫੈਕਸ਼ਨ ਰੇਟ ਦੱਸ ਕੇ ਹਟਿਆ, ਪ੍ਰਾਈਮ ਮਿਨਿਸਟਰ ਦਾ ਜਿਹੜਾ ਨੈਕਸਟ ਮੂਵ ਹੋਏਗਾ, ਅਗਰ ਕੰਟਰੀ 'ਚ ਸੁਧਾਰ ਨਾ ਹੋਇਆ ਬਿਮਾਰੀ ਦਾ, ਤੋ ਹੀ ਇਜ਼ ਵੈਰੀ ਸੀਰੀਅਸਲੀ ਕੰਸਿਡਰਿੰਗ ਕਿ ਥਰਡ ਲੋਕਡਾਊਨ ਇਜ਼ ਅ ਪੋਸੀਬਲ। ਯੂਨੋ, ਜਦੋਂ ਵੀ ਗੌਰਮੈਂਟ ਨੇ ਪਹਿਲਾਂ ਪਹਿਲਾਂ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਇਹ ਕਰਨਾ ਇਹ ਕਰਨਾ, ਮੇ ਬੀ ਅਸੀਂ ਲੋਕਾਂ ਨੇ ਬੜਾ ਕੈਜੂਅਲੀ ਲਿੱਤਾ ਸੀ, ਬਿਲੀਵ ਨਹੀਂ ਕੀਤਾ, ਲੇਕਿਨ ਹੁੰਦਾ ਰਿਹਾ। ਸੈਕਿੰਡ ਲੋਕਡਾਊਨ ਆਇਆ, ਇਟ ਵਾਜ਼ ਅ ਸ਼ੌਕ। ਅਤੇ ਮੈਂ ਡਾਕਟਰ ਨਾਲ ਅਸੀਂ ਮੈਡੀਕਲੀ ਗੱਲ ਕਰਾਂ ਕਿ ਲੋਕਾਂ ਨੂੰ ਕੀ ਇਫੈਕਟ ਹੋਇਆ, ਬਿਫੋਰ ਮੈਂ ਉਹ ਗੱਲ ਕਰਾਂ। ਡਾਕਟਰ ਸਾਹਿਬ, ਮੈਂ ਤੁਹਾਨੂੰ ਦੱਸ ਰਿਹਾ, 56 ਬਿਲੀਅਨ ਪਾਊਂਡ ਗੌਰਮੈਂਟ ਨੂੰ ਕੋਸਟ ਕੀਤਾ ਓਨਲੀ ਇਨ ਲੰਡਨ ਦੇ ਵਿੱਚ, ਐਪੀਡੈਮਿਕ ਦੇ ਵਿੱਚ ਨਾ, ਬੰਦਿਆਂ ਨੂੰ ਲੁੱਕ ਆਊਟ, ਉਹਦਾ ਸਾਰਾ ਕੋਸਟ ਹੋਇਆ ਓਨਲੀ ਲੰਡਨ 56 ਬਿਲੀਅਨ ਪਾਊਂਡ। ਯੂਨੋ, ਹੁਣ ਸਾਲ ਹੋ ਗਿਆ, ਠੀਕ ਹੈ, ਖਜ਼ਾਨੇ ਖਾਲੀ ਹੋ ਜਾਂਦੇ, ਦੇ ਵੈਰੀ ਮਚ ਅੰਡਰ ਡੈਪਥ ਐਟ ਦ ਮੋਮੈਂਟ, ਇਹ ਕਿੰਨੀ ਦੇਰ ਚੱਲੇਗਾ? ਦਾ ਇਟਸ ਵੈਰੀ ਡਿਫਿਕਲਟ ਗੌਰਮੈਂਟ ਦੇ ਵੀ ਉੱਪਰ ਵੀ ਇਹਨੂੰ ਸਪੋਰਟ ਕਰਨਾ। ਦੈਟਸ ਰਾਈਟ, ਆਪਾਂ ਹੁਣ ਪ੍ਰੀਡਿਕਟ ਤਾਂ ਨਹੀਂ ਕਰ ਸਕਦੇ ਹੈਗੇ, ਪਰ ਇਹ ਸਿਚੁਏਸ਼ਨ ਬਹੁਤ ਖਰਾਬ ਹੋ ਰਹੀ ਆ, ਮੁਲਕ ਦੇ ਜਿਹੜੇ ਫਾਈਨੈਂਸਿਸ ਆ ਉਹ ਬਹੁਤ ਕੰਮ ਹੋ ਗਏ ਆ, ਅਤੇ ਗੌਰਮੈਂਟ ਨੂੰ ਹੋਰ ਬੋਰੋ ਕਰਨੇ ਪੈਂਦੇ ਪੈਸੇ, ਹੋਰ ਬੋਰੋ ਕਰਨੇ ਪੈਂਦੇ ਆ, ਅਤੇ ਇਹ ਕਿੱਥੇ ਖਤਮ ਹੋਊਗਾ, ਇਹ ਤਾਂ ਸਮਝ ਤੋਂ ਬਾਹਰ ਹੀ ਆ। ਹਾਂਜੀ ਡਾਕਟਰ ਸਾਹਿਬ, ਮੈਂ ਚਾਹਾਂਗਾ ਹੁਣ ਅਸੀਂ ਥੋੜ੍ਹੀ ਸੀਰੀਅਸ ਕਿ ਮਤਲਬ ਅਸੀਂ ਪਹਿਲਾਂ ਸਭ ਸੀਰੀਅਸ ਗੱਲਾਂ ਕੀਤੀਆਂ, ਤੁਹਾਨੂੰ ਫੈਕਟਲ ਫਿਗਰ ਦੱਸਿਆ, ਗੌਰਮੈਂਟ ਦਾ ਪਲਾਨ ਦੱਸਿਆ, ਤੁਹਾਨੂੰ ਬਾਕੀ ਗੌਰਮੈਂਟ ਦਾ ਖਰਚਾ ਦੱਸਿਆ, ਇਨਸਪਾਇਟ ਆਫ ਇੰਨਾ ਖਰਚਾ ਹੋ ਕੇ 56 ਬਿਲੀਅਨ ਪਾਊਂਡ ਅਲੋਨ ਇਨ UK ਦੇ ਵਿੱਚ ਲੋਕਾਂ ਨੂੰ ਫੋਲੋ ਕਰਕੇ ਅਤੇ ਬਿਜ਼ਨਸ ਨੂੰ ਸਪੋਰਟ ਕਰਕੇ ਬੜੀ ਕੋਸ਼ਿਸ਼ ਕਰਦੇ ਇਕਨੋਮੀ ਬਚਾਉਣ ਦੀ, ਅਨਇੰਪਲੋਇਮੈਂਟ ਬਚਾਉਣ ਦੀ। ਹਾਲੇ ਵੀ ਇੰਪਲੋਇਮੈਂਟ ਦਾ ਹਾਈਐਸਟ ਇਨ UK ਐਵਰ ਇਨ ਦਾ ਹਿਸਟਰੀ ਹੈਗਾ, ਇਹਦੇ ਬਿਮਾਰੀ ਕਰਕੇ ਵੀ ਹੈਗਾ। ਡਾਕਟਰ ਸਾਹਿਬ, ਹੁਣ ਜਦੋਂ ਪਹਿਲਾਂ ਲੋਕਡਾਊਨ ਆਇਆ, ਲੋਕਾਂ ਨੇ ਵਰ ਵੈਰੀ ਮੱਚ ਇਨ ਸ਼ੌਕ, ਪਤਾ ਨਹੀਂ ਸੀ ਕੀ ਹੋ ਰਿਹਾ, ਸੋ ਦੇ ਦੇ ਅਬੋਡਿਟ ਸੀ, ਉਹਨਾਂ ਨੇ ਹੈਪੀਲੀ ਐਕਸੈਪਟ ਕੀਤਾ, ਪਰ ਉਹਨਾਂ ਨੇ ਆਪਣੇ ਚੁੱਕ ਦੈਟ ਔਨ ਬੋਰਡ, ਉਹਨਾਂ ਨੇ ਫੋਲੋ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਦੂਜਾ ਹੋਇਆ ਤਾਂ ਲੋਕ ਬਿਮਾਰ ਸ਼ੁਰੂ ਹੋਣਗੇ ਮੈਂਟਲੀ, ਫਿਜ਼ੀਕਲੀ, ਹਰ ਤਰੀਕੇ ਦੇ ਨਾਲ, ਅਤੇ ਹੁਣ ਜਦੋਂ ਥਰਡ ਹੋਏਗਾ ਤਾਂ ਇਹਦੇ ਕੀ ਕੀ ਹੋ ਸਕਦਾ ਦੁਨੀਆ ਦੇ ਵਿੱਚ, ਇੰਪਲੋਇਮੈਂਟ ਦਾ ਕੀ ਹੋਏਗਾ, ਹੈਲਥ ਦਾ ਕੀ ਹੋਏਗਾ, ਮੈਂਟਲ ਇਸ਼ੂ ਦੇ ਵਿੱਚ ਕੀ ਹੋਏਗਾ, ਤੁਸੀਂ ਇਹਦੇ ਬਾਰੇ ਥੋੜ੍ਹਾ ਜਿਹਾ ਐਕਸਪਲੇਨ ਕਰੋ। ਹਾਂਜੀ ਭਾਜੀ, ਸੋ ਤੁਹਾਨੂੰ ਪਤਾ ਹੀ ਆ ਪਏ ਆਲਰੇਡੀ ਲੋਕਾਂ ਦੀ ਸਿਹਤ ਜਿਹੜੀ ਆ ਉਹਤੇ ਬਹੁਤ ਬੁਰਾ ਅਸਰ ਹੋਇਆ। ਹਾਂਜੀ, ਅਤੇ ਸਿਰਫ ਫਿਜ਼ੀਕਲੀ ਨਹੀਂ ਜਾਂ ਇਨਫੈਕਸ਼ਨ ਕਰਕੇ ਨਹੀਂ, ਪਰ ਆਈਸੋਲੇਸ਼ਨ ਕਰਕੇ ਮੈਂਟਲੀ ਵੀ ਉਹਨਾਂ ਦੇ ਫਰਕ ਬਹੁਤ ਪਿਆ। ਲੋਕੀ ਬਹੁਤ ਹੀ ਲੋਕੀ ਡਿਪਰੈਸ਼ਨ ਵਿੱਚ ਚਲੇ ਗਏ ਆ, ਕਈ ਕਰੋਨਾ ਤੋਂ ਡਰਦੇ ਡਰਦੇ ਘਬਰਾਹਟ ਵਿੱਚ ਚਲੇ ਗਏ ਆ, ਤੋ ਇੱਦਾਂ ਦੀਆਂ ਮੈਂਟਲ ਡਿਜ਼ੀਜ਼ ਜਿਹੜੀਆਂ ਕਾਫੀ ਵੱਧ ਗਈਆਂ, ਅਤੇ ਲੋਕੀ ਜਿਹੜੇ ਇਕੱਲੇ ਰਹਿੰਦੇ ਸੀ ਉਹਨਾਂ 'ਤੇ ਬਹੁਤ ਜ਼ਿਆਦਾ ਇਫੈਕਟ ਪਿਆ, ਕਰਕੇ ਉਹਨਾਂ ਆਈਸੋਲੇਸ਼ਨ ਹੋ ਜਾਂਦੀ ਹੈ ਨਾ, ਅਤੇ ਕਿਸੇ ਨਾਲ ਮਿਲ ਨਹੀਂ ਸਕਦੇ। ਹੁਣ ਤੁਹਾਨੂੰ ਪਤਾ ਹੀ, ਆਪਣੇ ਬਜ਼ੁਰਗ ਜਿਹੜੇ ਆ ਸਾਰੇ ਤਕਰੀਬਨ ਗੁਰਦੁਆਰੇ ਹਰ ਰੋਜ਼ ਜਾਂਦੇ ਸੀ, ਅਤੇ ਹੁਣ ਉਹ ਡਰਦੇ ਜਾ ਨਹੀਂ ਸਕਦੇ ਹੈਗੇ, ਅਤੇ ਜੇ ਕੋਈ ਜਾਂਦਾ ਵੀ ਤਾਂ ਮੱਥਾ ਟੇਕ ਕੇ ਆ ਜਾਂਦਾ ਹੈ ਘਰ ਨੂੰ, ਅਤੇ ਉੱਥੇ ਮਿਲ ਗਿਲ ਨਹੀਂ ਸਕਦੇ ਕਿਸੇ ਦੇ ਨਾਲ, ਅਤੇ ਇਹ ਜਿਹੜਾ ਲੋਕਾਂ ਨਾਲ ਮਿਲਣਾ ਆ ਇਹ ਬਹੁਤ ਜ਼ਰੂਰੀ ਆ ਸਾਡੇ ਹਿਊਮਨ ਬੀਇੰਗਸ ਲਈ, ਕਿਉਂਕਿ ਅਸੀਂ ਸੋਸ਼ਲ ਬੀਇੰਗਸ ਆ। ਹਾਂਜੀ, ਅਤੇ ਇੱਕ ਦੂਜੇ ਨਾਲ ਗੱਲਬਾਤ ਕਰਨੀ, ਮਿਲਣਾ, ਅਤੇ ਇਹ ਜ਼ਰੂਰੀ ਆ ਆਪਣੀ ਸਿਹਤ ਸਹੀ ਰੱਖਣ ਲਈ, ਅਤੇ ਸੋ ਇਹ ਆਈਸੋਲੇਸ਼ਨ ਦਾ ਬਹੁਤ ਹੀ ਬੁਰਾ ਅਸਰ ਹੁੰਦਾ ਸਿਹਤ 'ਤੇ।
ਡਾਕਟਰ ਸਾਹਿਬ ਜਿਹਨੂੰ ਅਗਰ ਦੇਖਿਆ ਜਾਵੇ, ਮੈਂ ਹਮੇਸ਼ਾ ਹਰ ਸ਼ੋਅ 'ਚ ਕਹਿੰਦਾ ਹੁੰਦਾ ਬੰਦਿਆਂ ਨੂੰ, ਜਿਹੜੇ ਬੰਦੇ ਇਕੱਲੇ ਘਰ ਬੈਠੇ ਨੇ ਜਾਂ ਰਿਟਾਇਰ ਹੋਏ ਹੋ, ਕਿਸੇ ਤਰੀਕੇ ਨਾਲ ਵੀ ਤੁਸੀਂ ਘਰ ਬੈਠੇ ਜੋਬ ਨਹੀਂ ਕਰਦੇ, ਮੈਂ ਹਮੇਸ਼ਾ ਕਹਿੰਦਾ ਸੀ ਕਿ ਤੁਸੀਂ ਸੁਬਾਹ ਉੱਠੋ, ਆਪਣਾ ਸ਼ਾਵਰ ਕਰੋ, ਤਿਆਰ ਕਰੋ, ਮੇਕ ਯੂਰ ਸੈਲਫ ਫੀਲ ਬੈਟਰ, ਐਂਡ ਫਿਰ ਤੁਸੀਂ ਥੋੜ੍ਹਾ ਜਿਹਾ ਬਾਹਰ ਜਾਓ, ਪਾਰਕ 'ਚ ਜਾਓ, ਕਿਸੇ ਬੰਦੇ ਨੂੰ ਮਿਲੋ, ਕਿਸੇ ਸ਼ੋਪਿੰਗ ਪਲੇਟ 'ਤੇ ਜਾ ਕੇ ਤੁਸੀਂ ਕੌਫੀ ਸ਼ੋਪ 'ਚ ਬੈਠ ਸਕਦੇ ਹੋ, ਯੂਨੋ ਆਪਣੇ ਆਪ ਨੂੰ ਐਂਟਰਟੇਨ ਕਰੋ ਤਾਂ ਕਿ ਤੁਸੀਂ ਹਰ ਰੋਜ਼ ਉੱਠ ਕੇ ਆਪਣੇ ਆਪ ਨੂੰ ਠੀਕ ਕਰੋ ਤਾਂ ਕਿ ਜਦੋਂ ਤੁਸੀਂ ਲੋਕਾਂ ਨੂੰ ਮਿਲੇ ਬੜਾ ਪਲੈਜੈਂਟਲੀ, ਬੜਾ ਖੁਸ਼ ਕੇ ਤੁਸੀਂ ਖੁਸ਼ ਹੋ ਕੇ ਮਿਲੋਗੇ। ਡਾਕਟਰ ਸਾਹਿਬ, ਹੁਣ ਜੋ ਟ੍ਰੈਂਡ ਦੇਖਿਆ ਗਿਆ, ਲੋਕਾਂ ਨੇ ਤਿਆਰ ਹੋਣਾ ਬੰਦ ਕਰ ਦਿੱਤਾ ਗਾ, ਕੱਪੜੇ ਚੰਗੇ ਪਾਉਣੇ ਬੰਦ ਕਰ ਦਿੱਤੇ ਨੇ, ਆਪਣਾ ਕਿਸੇ ਤਰ੍ਹਾਂ ਵੀ ਨਾ ਹੱਥ ਮੂੰਹ ਦੇ ਖਿਆਲ ਨਹੀਂ ਰੱਖਦੇ, ਕਿਉਂਕਿ ਉਹਨਾਂ ਨੂੰ ਪਤਾ ਮੈਂ ਮੂੰਹ ਢੱਕ ਲੈਣਾ, ਮੇਰੇ ਕੋਟ ਪਾ ਲੈਣਾ, ਬਾਹਰ ਤਾਂ ਮੈਂ ਕਿਸੇ ਨੂੰ ਮਿਲਣਾ ਨਹੀਂ ਹੈਗਾ। ਜਿਹੜੀ ਇਹ ਖਿਆਲਤ ਆਪਣੇ ਬੋਡੀ ਦਾ ਨਾ, ਉਹ ਲੋਕ ਬਿਲਕੁਲ ਇਕਦਮ ਛੱਡ ਚੁੱਕੇ ਨੇ। ਇਹਦਾ ਕੀ ਅਸਰ ਪਏਗਾ ਦੁਨੀਆ ਦੀ ਲਾਈਫ ਸਟਾਈਲ ਦੇ ਉੱਪਰ? ਸੋ ਇਹ ਲਾਈਫ ਸਟਾਈਲ ਜਿਹੜਾ ਇੱਦਾਂ, ਜਦੋਂ ਤੁਸੀਂ ਇੱਦਾਂ ਦੇ ਆਪਣੇ ਰੂਟੀਨ ਛੱਡ ਦਿੰਦੇ ਆ, ਫਿਰ ਉਹਦਾ ਜ਼ਿਆਦਾ ਚਾਂਸ ਵੱਧ ਜਾਂਦਾ ਪੇ ਤੁਸੀਂ ਨੈਗੇਟਿਵ ਵਿੱਚ ਜਾਣ ਦਾ। ਹਾਂਜੀ, ਜਦੋਂ ਤੁਸੀਂ ਨੈਗੇਟਿਵ ਵਿੱਚ ਜਾਣ ਚਲੇ ਜਾਂਦੇ, ਫਿਰ ਤੁਹਾਡੇ ਮੈਂਟਲੀ ਬਹੁਤ ਅਸਰ ਹੁੰਦਾ ਹੈ। ਤੁਸੀਂ ਹਰ ਵੇਲੇ ਕਹਿੰਦੇ ਚਲੋ ਛੱਡੋ ਪਰੇ, ਕੀ ਇੱਥੇ ਆਪਣੇ ਚੰਗੇ ਕੱਪੜੇ ਪਾਉਣੇ ਆ, ਕੀ ਆਪਣਾ ਲੁੱਕ ਆਫਟਰ ਕਰਨੀ ਆ, ਤਾਂ ਉਹ ਫਿਰ ਇੱਕ ਸਲਾਈਡਿੰਗ ਸਕੇਲ ਹੋ ਜਾਂਦੀ ਹੈ। ਤੁਸੀਂ ਹੌਲੀ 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 ਇੱਦਾਂ ਦੇ ਜਿਹੜੇ ਕੰਮ ਕਰਨ ਵਾਲੇ ਰੂਟੀਨ ਆ ਉਹ ਛੱਡਦੇ ਰਹਿੰਦੇ ਛੱਡਦੇ ਰਹਿੰਦੇ ਆ, ਅਤੇ ਡਿਪਰੈਸ਼ਨ 'ਚ ਜਾਣ ਦਾ ਚਾਂਸ ਜਿਹੜਾ ਵੱਧ ਜਾਂਦਾ। ਅਤੇ ਹਮੇਸ਼ਾ ਮੈਂ ਤਾਂ ਕਹਿੰਦਾ ਵੀ ਪੋਜ਼ਿਟਿਵ ਰਹਿਣਾ ਚਾਹੀਦਾ, ਅਤੇ ਆਪਣੀ ਰੂਟੀਨ ਜਿਹੜੀ ਜ਼ਰੂਰ ਫੋਲੋ ਕਰੋ, ਅਤੇ ਸੈਰ ਜ਼ਰੂਰ ਕਰੋ ਹਰ ਰੋਜ਼, ਅਤੇ ਘਰੋਂ ਬਾਹਰ ਨਿਕਲੋ, ਥੋੜ੍ਹਾ ਬਹੁਤਾ ਫਰੈਸ਼ ਹੈ ਤਾਂ ਚਾਹੀਦਾ ਹੀ ਆ। ਡਾਕਟਰ ਸਾਹਿਬ, ਅਸੀਂ ਕੋਸ਼ਿਸ਼ ਕਰੋ, ਓਨੈਸਟਲੀ ਮੈਂ ਹਮੇਸ਼ਾ ਕਹਾਂਗਾ, ਜਦੋਂ ਤੁਸੀਂ ਆਪਣੇ ਆਪਣੇ ਲੁੱਕ ਆਫਟਰ ਕਰਦੇ ਹੋ ਨਾ, ਬੇਸ਼ੱਕ ਕੋਈ ਕੰਮ ਨਹੀਂ ਹੈ, ਬੇਸ਼ੱਕ ਤੁਸੀਂ ਕਿਸੇ ਨੂੰ ਮਿਲਣਾ ਨਹੀਂ ਹੈਗਾ, ਤੁਹਾਡੇ ਹੈਲਥ ਵਾਈਜ਼ ਤੁਸੀਂ ਆਪਣੇ ਆਪ ਨੂੰ ਸ਼ਾਵਰ ਕਰਕੇ ਤਿਆਰ ਹੋਵੋ, ਪ੍ਰੋਪਰਲੀ ਆਪਣੇ ਆਪ ਮੇਕ ਯੂਰ ਸੈਲਫ ਲੁੱਕ ਗੁੱਡ, ਤੁਸੀਂ ਖੁਦ ਫੀਲ ਕਰੋਗੇ ਬੈਟਰ ਮੈਡੀਕਲੀ, ਤੁਹਾਨੂੰ ਮਾਇੰਡ ਦੇ ਵਿੱਚ ਵੀ ਤੁਹਾਡੇ ਦਿਲ 'ਚ ਖੁਸ਼ੀ ਆ ਜਾਂਦੀ ਹੈ, ਤੁਸੀਂ ਸਟਰੋਂਗ ਹੋ ਜਾਂਦੇ ਹੋ। ਡਾਕਟਰ ਸਾਹਿਬ, ਇਜ਼ ਦੈਟ ਰਾਈਟ ਕਿ ਨਹੀਂ? ਬਿਲਕੁਲ ਭਾਜੀ, ਬਿਲਕੁਲ, ਦੈਟਸ ਰਾਈਟ। ਤੁਸੀਂ ਆਪਣਾ ਨਾਓ ਧੋਵੋ, ਸੋਹਣੇ ਕੱਪੜੇ ਪਾਓ, ਅਤੇ ਤੁਸੀਂ ਆਪਣੇ ਆਪ 'ਚ ਫਰੈਸ਼ ਫੀਲ ਕਰਦੇ ਆ। ਜੇ ਤੁਸੀਂ ਬਹੁਤ ਦਿਨ ਨਹੀਂ ਕਰਦੇ ਹੈਗੇ ਡਰੈਸਿੰਗ ਗਾਊਨ ਪਾ ਰੱਖਦੇ ਸਾਰਾ ਦਿਨ, ਅਤੇ ਉਹ ਮੈਂਟਲੀ ਤੁਸੀਂ ਡਾਊਨ ਫੀਲ ਹੀ ਕਰਨਾ ਜ਼ਰੂਰ, ਡੈਫੀਨੇਟ। ਡਾਕਟਰ ਸਾਹਿਬ, ਯੂਨੋ ਪਹਿਲਾਂ ਬਿਮਾਰੀ ਤੋਂ ਪਹਿਲਾਂ ਕਈ ਦਫ਼ਾ ਬੜੀ, ਸੋਰੀ ਮੈਂ ਮਾਫ਼ੀ ਚਾਹਾਂਗਾ, ਪਰ ਲੇਕਿਨ ਜਿਹੜੀ ਗੱਲ ਫੈਕਟ ਮੈਂ ਕਰਨੀ ਚਾਹੁੰਦਾ, ਆਈ ਹੈਵ ਟੂ ਸੇ ਦੈਟ, ਕਈ ਦਫ਼ਾ ਕਈ ਸਰਦਾਰ ਸੀਗੇ, ਜਦੋਂ ਉਹਨਾਂ ਨੇ ਕੰਮ 'ਤੇ ਜਾਣਾ ਜਾਂ ਕਿਤੇ ਜਾਣਾ, ਅਤੇ ਬਾਹਰ ਉਹ ਢਾਠਾ ਬਣ ਕੇ ਚਲੇ ਜਾਂਦੇ ਸੀਗੇ ਕਿ ਚਲੋ ਮੇਰਾ ਟਾਈਮ ਸੇਵ ਹੋ ਗਿਆ, ਮੈਂ ਜਲਦੀ ਨਹੀਂ ਉੱਠਿਆ, ਅਤੇ ਉਹ ਮੈਨੂੰ ਜ਼ਰਾ ਨਾ ਬੜਾ ਅੱਛਾ ਨਹੀਂ ਸੀ ਲੱਗਦਾ, ਕਿਉਂਕਿ ਮੈਂ ਚਾਹੁੰਦਾ ਕਿ ਸਰਦਾਰ ਜਦੋਂ ਘਰੋਂ ਨਿਕਲੇ ਪ੍ਰੋਪਰ ਤਿਆਰ ਹੋ ਕੇ ਨਿਕਲੇ, ਜਿੱਦਾਂ ਹੁਣ ਗੋਰੀਆਂ ਹੈਗੀਆਂ ਨੇ ਆਪਣੇ ਵਾਲਾਂ 'ਚ ਰੋਲਰਸ ਪਾਉਂਦੀਆਂ ਨੇ, ਉਹ ਫਿਰ ਤਿਆਰ ਤੋਂ ਰੋਕੇ ਰੋਲਰਸ ਕਰਕੇ ਤਾਂ ਬਾਹਰ ਜਾਂਦੇ ਆ, ਵਾਲ ਸਵਾਰ ਕੇ ਆਪਣਾ ਠੀਕ ਹੋ ਕੇ। ਹੁਣ ਤੁਸੀਂ ਰੱਬ ਦੀ ਕੁਦਰਤ ਦੇਖੋ, ਹੁਣ ਸਾਰਿਆਂ ਨੇ ਠਾਠੇ ਬਣੇ ਹੋਏ ਨੇ ਬਾਹਰ, ਜਿਹੜਾ ਵੀ ਤੁਸੀਂ ਦੇਖ ਲਓ, ਔਰਤ ਹੋਵੇ, ਆਦਮੀ ਹੋਵੇ, ਬੱਚਾ ਹੋਵੇ, ਯੂਨੋ ਦੁਨੀਆ ਕਿੱਦਾਂ ਚੇਂਜ ਹੋ ਗਿਆ ਯਾਰ, ਅਨਬਿਲੀਵੇਬਲ ਆ ਚੀਜ਼, ਅਨਬਿਲੀਵੇਬਲ। ਯੈਸ ਰਾਜ, ਕਦੇ ਇੱਦਾਂ ਦਾ ਮੌਕਾ ਕਦੇ ਆਇਆ ਨਹੀਂ ਭਾਜੀ, ਦਿਸ ਇਜ਼ ਫਸਟ ਟਾਈਮ ਇੱਦਾਂ ਹੋਇਆ, ਅਤੇ ਇਸੇ ਕਰਕੇ ਇਹਦਾ ਬਹੁਤ ਇਫੈਕਟ ਹਰੇਕ 'ਤੇ ਪਿਆ, ਅਤੇ ਜਿੱਦਾਂ ਤੁਸੀਂ ਕਹਿੰਦੇ ਆ, ਇਹ ਤਾਂ ਲੌਂਗ ਟਾਈਮ ਲੋਕ ਯਾਦ ਰੱਖਣਗੇ ਪਿਆ ਇੱਦਾਂ ਕਿੱਦਾਂ ਦਾ ਸਮਾਂ ਆਇਆ ਸੀ। ਹਾਂਜੀ ਡਾਕਟਰ ਸਾਹਿਬ, ਆਪਾਂ ਥੋੜ੍ਹੀ ਹੋਰ ਮੈਡੀਕਲੀ ਮੈਂ ਹੋਰ ਗੱਲ ਕਰਨੀ ਚਾਹਾਂਗਾ, ਅਤੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸਾਂ, ਗਰਨਜ਼ੀ ਜਿਹੜਾ ਇੱਕ ਆਪਣਾ ਇੱਥੇ ਆਈਲੈਂਡ ਹੈਗਾ ਯੂਕੇ ਕੋਸਟ ਦੇ ਉੱਪਰ, ਉਹਨਾਂ ਨੇ ਫੁੱਲ ਕੋਵਿਡ ਰਿਸਟ੍ਰਿਕਸ਼ਨ ਲਿਫਟ ਕਰ ਦਿੱਤੀ ਹੈਗੀ ਹੈ, ਨਾ ਇਮੀਡੀਏਟਲੀ, ਮੇ ਬੀ ਦਿਸ ਵੀਕ ਏ ਲਾਸਟ ਵੀਕ, ਲੇਕਿਨ ਸਾਰਿਆਂ ਤੋਂ ਪਹਿਲਾਂ ਆਲ ਆਫ ਮੈਨ ਜਿਹੜਾ ਇੱਕ ਆਈਲੈਂਡ ਹੈਗਾ ਬ੍ਰਿਟਿਸ਼ ਕੋਸਟ ਲਾਈਨ ਦੇ ਉੱਪਰ, ਦੇ ਵਰ ਦਾ ਫਸਟ ਕੰਟਰੀ ਟੋਟਲੀ 100% ਲੋਕਡਾਊਨ ਰਿਸਟ੍ਰਿਕਸ਼ਨ, ਕੱਬ ਕਲੱਬ, ਬੱਸਿਸ ਵਗੈਰਾ, ਥੀਏਟਰਸ ਵਗੈਰਾ, ਸਾਰਾ ਕੁਛ ਉਹਨਾਂ ਨੇ ਖੋਲ੍ਹ ਦਿੱਤਾ ਹੈਗਾ। ਸੋ ਵਿਚ ਇਜ਼ ਅ ਗੁੱਡ ਨਿਊਜ਼ ਕਿ ਇੱਦਾਂ ਦੀ ਜਿਹੜਾ ਹੌਲੀ ਹੌਲੀ ਹੋ ਰਿਹਾ, ਪਰ ਦੀਸ ਆ ਵੈਰੀ ਲਿਟਲ ਸਮਾਲ ਆਈਲੈਂਡਸ ਵਿਦ ਅ ਵੈਰੀ ਲਿਮਿਟਿਡ ਪਾਪੂਲੇਸ਼ਨ ਹੈਗੀ ਹੈ, ਸੋ ਉਹਨਾਂ ਲਈ ਕੰਟਰੋਲ ਕਰਨਾ ਇੰਨਾ ਡਿਫੀਕਲਟ ਨਹੀਂ ਸੀਗਾ। ਜਿੱਦਾਂ ਹੁਣ ਤੁਸੀਂ ਯੂਕੇ ਦੀ ਤਾਦਾਦ ਕਰੋ, ਪਾਪੂਲੇਸ਼ਨ ਦੀ ਗੱਲ ਕਰੋ, ਲੰਡਨ ਇਜ਼ ਵਨ ਆਫ ਦਾ ਵਰਲਡ ਕਲਾਸ ਸਿਟੀ ਹੈਗੀ ਹੈ, ਬੜੀ ਬੁਰੀ ਤਰ੍ਹਾਂ ਹਿੱਟ ਹੋਈ ਹੈ, ਅਤੇ ਇਹਦੇ ਹੁਣ ਦੁਨੀਆ ਦਾ ਇੱਕ ਅਤਬਾਰ ਉੱਤਰ ਗਿਆ, ਉਹਨਾਂ ਨੂੰ ਲੱਗਦਾ ਨਹੀਂ ਕਿ ਕਦੇ ਅਸੀਂ ਨੋਰਮਲ ਹੋਵਾਂਗੇ। ਤੁਸੀਂ ਇਹਦੇ ਬਾਰੇ ਮੈਂ ਚਾਹਾਂਗਾ ਕਿ ਕੁਛ ਵਰਡ ਆਫ ਕੌਨਫੀਡੈਂਸ ਕਹੋ ਕਿ ਲੋਕ ਕੀ ਕਰਨ, ਕਿ ਜਿੰਨੀ ਲੋਕਾਂ ਨੂੰ ਯਕੀਨ ਨਹੀਂ ਕਿ ਅਸੀਂ ਵੀ ਕੈਨ ਗੋ ਬੈਕ ਟੂ ਨੋਰਮਲ ਗਾਈਨ। ਹਾਂਜੀ, ਉਹ ਆਪਾਂ ਹੁਣ ਪ੍ਰੈਡਿਕਟ ਤਾਂ ਨਹੀਂ ਕਰ ਸਕਦੇ ਭਾਜੀ ਵੀ ਕਦੋਂ ਠੀਕ ਹੋਣਾ, ਕਿੱਦਾਂ ਠੀਕ ਹੋਣਾ, ਕਿਉਂਕਿ ਇੱਕ ਅਚਾਨਕ ਜਿਹੀ ਨਵੀਂ ਚੀਜ਼ ਆਈ ਆ, ਅਤੇ ਪਰ ਇਹੀ ਆਪਾਂ ਕਹਿ ਸਕਦੇ ਵੀ ਜਿੱਦਾਂ ਵੀ ਤੁਹਾਡਾ ਜੋ ਵੀ ਤੁਹਾਡਾ ਸਿਚੁਏਸ਼ਨ ਹੈਗਾ, ਤੁਸੀਂ ਪੋਜ਼ਿਟਿਵ ਰਹੋ। ਹਾਂਜੀ, ਅਤੇ ਬਿਲਕੁਲ ਤੁਸੀਂ ਡਿਪਰੈਸ਼ਨ ਵਿੱਚ ਨਾ ਜਾਓ, ਅਤੇ ਹਰ ਵੇਲੇ ਨੈਗੇਟਿਵ ਨਾ ਸੋਚੀ ਜਾਓ, ਕਿਉਂਕਿ ਜਿਹੜਾ ਤੁਹਾਡਾ ਟਾਈਮ ਆ, ਇਹ ਤੁਸੀਂ ਕੋਈ ਨਾ ਕੋਈ ਕੰਮ ਜ਼ਰੂਰ ਕਰ ਸਕਦੇ ਇਸ ਟਾਈਮ ਵਿੱਚ। ਹਾਂਜੀ, ਕੋਈ ਨਾ ਕੋਈ ਤੁਸੀਂ ਆਪਣੇ ਡੈਕੋਰੇਸ਼ਨ ਕਰ ਲਓ ਜਿਹੜੀ ਕਰਨ ਵਾਲੀ ਆ, ਹਾਂਜੀ ਕੋਈ ਗਾਰਡਨਿੰਗ ਕਰ ਲਓ, ਅਤੇ ਆਪਣੇ ਆਪ ਨੂੰ ਬਿਜ਼ੀ ਰੱਖੋ, ਕੁਛ ਨਾ ਕੁਛ ਤਾਂ ਤੁਸੀਂ ਹਰ ਵੇਲੇ ਲੱਭ ਸਕਦੇ ਕੋਈ ਨਾ ਕੋਈ ਕੰਮ ਕਰਨ ਨੂੰ।
ਤੇ ਐਵੇਂ ਨਾ ਬੈਠੇ ਰਹੋ, ਸਾਰਾ ਦਿਨ ਟੀਵੀ ਦੇਖੀ ਜਾਓ ਤੇ ਡਿਪਰੈਸ਼ਨ ਵਿੱਚ ਜਾਈ ਜਾਓ। ਹਾਂਜੀ, ਤੇ ਵਾਰ ਵਾਰ ਉਹ ਨਿਊਜ਼ ਸੁਣਨ ਦੀ ਲੋੜ ਨਹੀਂ ਹੈਗੀ। ਤੇ ਸਾਰਾ ਦਿਨ, ਮੈਨੂੰ ਪਤਾ ਕਈ ਬਜ਼ੁਰਗਾਂ ਦੇ ਘਰ ਟੀਵੀ ਲੱਗਾ ਰਹਿੰਦਾ, ਉਹ ਸਾਰਾ ਦਿਨ ਨਿਊਜ਼ ਹੀ ਸੁਣੀ ਜਾਂਦੇ ਆ। ਨਿਊਜ਼ ਤਾਂ ਉਹੀ ਆਉਂਦੀ ਹੈ, ਨੈਗੇਟਿਵ ਨਿਊਜ਼ ਆਉਂਦੀ ਸਾਰੀ। ਭਾਜੀ ਉਹਨਾਂ ਦੇ ਵਿੱਚ ਇੱਕ ਮੈਂ ਵੀ ਹੈਗਾ, ਪਤਾ ਕੀ, ਬੜੀ ਜਦੋਂ ਅਸੀਂ ਕਹਿਣਾ ਬੜਾ ਸਿਖਾਲਾ ਹੁੰਦਾ ਕਿ ਤੁਸੀਂ ਇਹ ਕਰੋ, ਤੁਸੀਂ ਵੋ ਕਰੋ, ਜਦੋਂ ਕੰਟਰੀ ਸਾਰੀ ਲੋਕਡਾਊਨ 'ਚ ਹੈਗੀ ਹੈ, ਬਾਹਰ ਕੁਛ ਨਹੀਂ, ਕੋਈ ਯਾਰ ਦੋਸਤ ਨਹੀਂ, ਕੋਈ ਆਪਣੀ ਫੈਮਿਲੀ ਬੱਚਾ ਨਹੀਂ, ਕਿਸੇ ਨੂੰ ਤੁਸੀਂ ਮਿਲ ਨਹੀਂ ਪਾਉਂਦੇ, ਆਪਣੀ ਫੈਮਿਲੀ ਨੂੰ ਨਹੀਂ ਮਿਲਦੇ, ਤੁਸੀਂ ਪੋਤੇ ਪੋਤਿਆਂ ਨੂੰ ਨਹੀਂ ਮਿਲਦੇ, ਬੜਾ ਬ੍ਰੇਨ ਨੂੰ ਅਤੇ ਬੋਡੀ ਨੂੰ, ਸਿਸਟਮ ਨੂੰ ਡੈਫੀਨੇਟਲੀ ਹਿੱਟ ਕਰਦਾ ਇੱਕ ਬਹੁਤ ਬੁਰੀ ਤਰ੍ਹਾਂ ਹੈ। ਅਤੇ ਹੁਣ ਉਹ ਗੱਲ ਵਾਪਸ ਆ ਗਈ ਇਮਿਊਨ ਸਿਸਟਮ ਦੀ, ਇਹ ਜਿਹੜਾ ਮੈਂਟਲ ਦਾ ਹੁੰਦਾ ਸਟਰੋਂਗ ਮਾਇੰਡ, ਇਮਿਊਨ ਸਿਸਟਮ ਤੁਹਾਡੀ ਬੋਡੀ ਦਾ, ਤੁਹਾਡੀ ਖੁਰਾਕ, ਤੁਸੀਂ ਬੋਡੀ ਨੂੰ ਕਿੱਦਾਂ ਰੱਖਿਆ, ਇਹ ਐਮਰਜੈਂਸੀ ਇੱਦਾਂ ਦੀ ਚੀਜ਼ਾਂ 'ਚ ਕੰਮ ਆਉਂਦਾ। ਜਦੋਂ ਵੀ ਤੁਸੀਂ ਦੇਖੋ, ਜਦੋਂ ਛੋਟੇ ਬੱਚੇ ਹੁੰਦੇ ਨੇ, ਆਪਣੇ ਪੁਰਾਣੀਆਂ ਬੁੱਢੀਆਂ ਉਹਨੂੰ ਬੜਾ ਕੁਛ ਕਰਦੇ ਸੀ, ਤੇਲ ਦੀ ਮਾਲਿਸ਼ ਕਰਨੀ, ਉਹਨੂੰ ਇਹ ਖਿਲਾ, ਉਹਨੂੰ ਵੋ ਖਿਲਾ, ਤਾਂ ਕਿ ਉਹਨਾਂ ਦਾ ਬਚਪਨ ਜਿਹੜਾ ਸ਼ੁਰੂ ਤੋਂ ਉਹਦਾ ਸਟਰੋਂਗ ਫਾਊਂਡੇਸ਼ਨ ਬਣੇ, ਤਾਂ ਕਿ ਵੱਡਾ ਹੋ ਕੇ ਇੱਦਾਂ ਦੀਆਂ ਬਿਮਾਰੀਆਂ ਨੂੰ ਫੇਸ ਕਰ ਸਕਣ। ਡਾਕਟਰ ਸਾਹਿਬ, ਹੁਣ ਦੁਨੀਆ ਬਹੁਤ ਹਾਰੀ ਹੋਈ ਹੈ, ਮੈਂਟਲੀ, ਫਿਜ਼ੀਕਲੀ, ਫਾਈਨੈਂਸ਼ਲੀ ਵੀ ਮੈਂ ਕਹਾਂਗਾ, ਅਗਰ ਹੁਣ ਜੇ ਥੋੜ੍ਹਾ ਬਹੁਤਾ ਮੈਂ ਬਹੁਤਾ ਨਹੀਂ ਲੋਕਾਂ ਦੇ ਡਰ ਪਾਉਂਦਾ, ਜਿੱਦਾਂ ਮੈਂ ਕਿਹਾ ਤੁਹਾਨੂੰ, ਮੈਂ ਕਿਹਾ ਕਿ ਪ੍ਰਾਈਮ ਮਿਨਿਸਟਰ ਮਾਈਟ ਡੂ ਦ ਥਰਡ ਲੋਕਡਾਊਨ, ਪਲੀਜ਼ ਉਹਨੂੰ ਨੈਗੇਟਿਵ ਨਾ ਸੋਚਿਓ, ਉਹਨੂੰ ਪੋਜ਼ਿਟਿਵ ਸੋਚੋ ਕਿ ਐਟਲੀਸਟ ਸਾਨੂੰ ਪਤਾ ਕਿ ਕੁਛ ਕੀ ਹੋ ਸਕਦਾ, ਉਹਦੇ ਬਾਰੇ ਸਾਨੂੰ ਕੁਛ ਕਰਨਾ ਚਾਹੀਦਾ। ਡਾਕਟਰ ਸਾਹਿਬ, ਮੈਂ ਚਾਹਾਂਗਾ ਕਿ ਤੁਸੀਂ ਬੜੀ ਸਟਰੋਂਗਲੀ ਲੋਕਾਂ ਦਾ ਮਾਇੰਡ ਫਿਜ਼ੀਕਲੀ, ਮੈਂਟਲੀ ਸਟਰੋਂਗ ਕਰਨ ਨਾਲ, ਅਨੋ ਫਾਈਨੈਂਸ਼ਲੀ ਵੀ ਕੈਨ ਹੈਲਪ, ਉਹ ਤਾਂ ਗੌਰਮੈਂਟ ਹੈਲਪ ਕਰਦੀ ਹੈ, ਅਤੇ ਤੁਸੀਂ ਆਪਣਾ ਟਾਈਮ ਲੈ ਕੇ ਥੋੜ੍ਹਾ ਜਿਹਾ ਐਕਸਪਲੇਨ ਕਰੋ, ਵੈਲ ਬੀਂਗ ਕਿੱਦਾਂ ਹੋ ਸਕਦਾ ਹੈ। ਹਾਂਜੀ ਭਾਅ ਜੀ, ਸੋ ਇਹ ਆਪਣੀ ਆਪਣੀ ਇਕੱਲੇ ਇਕੱਲੇ ਦੀ ਜ਼ਿੰਮੇਵਾਰੀ ਆ ਵੀ ਤੁਸੀਂ ਪੋਜ਼ਿਟਿਵ ਰਹਿਣਾ ਅਤੇ ਨੈਗੇਟਿਵਿਟੀ ਵਿੱਚ ਨਾ ਜਾਣਾ। ਹਾਂਜੀ, ਅਤੇ ਜਿੱਦਾਂ ਆਪਾਂ ਡਿਸਕਸ ਕੀਤਾ, ਅਤੇ ਆਪਣੇ ਕੱਪੜੇ ਕੁਪੜੇ ਸੋਹਣੇ ਪਾਓ, ਨਹਾਓ ਧੋ, ਰੂਟੀਨ ਚੰਗਾ ਰੱਖੋ, ਅਤੇ ਤੁਸੀਂ ਆਪਣੇ ਫੈਮਿਲੀ ਮੈਂਬਰ ਨੂੰ, ਕਿਸੇ ਨੂੰ ਕਿਸੇ ਨੂੰ ਇੱਕ ਦੋ ਜ਼ਰੂਰ ਫੋਨ ਕਾਲ ਹਰ ਰੋਜ਼ ਕਰੋ, ਅਤੇ ਤੁਸੀਂ ਵਟਸਐਪ 'ਤੇ ਵੀਡੀਓ ਕਾਲ ਵੀ ਕਰ ਸਕਦੇ ਹਾਂ। ਹਾਂਜੀ, ਸੋ ਇੱਕ ਦੂਜੇ ਦਾ ਮੂੰਹ ਵੀ ਦੇਖ ਸਕਦੇ ਹਾਂ, ਅਤੇ ਜ਼ਰੂਰ ਤੁਸੀਂ ਹਰ ਰੋਜ਼ ਕੋਈ ਨਾ ਕੋਈ ਇੱਦਾਂ ਦਾ ਐਫਰਟ ਕਰੋ ਵੀ ਕਿਸੇ ਨੂੰ ਤੁਸੀਂ ਫੋਨ ਕਾਲ 'ਤੇ ਜਾਂ ਵੀਡੀਓ ਕਾਲ 'ਤੇ ਮਿਲ ਸਕਦੇ ਹਾਂ, ਅਤੇ ਫਿਰ ਤੁਹਾਡੀ ਗੱਲਬਾਤ ਹੁੰਦੀ ਰਹਿੰਦੀ ਆ, ਅਤੇ ਤੁਹਾਡਾ ਹਾਲ ਉਹਨਾਂ ਨੂੰ ਪਤਾ ਲੱਗਦਾ, ਤੁਹਾਨੂੰ ਉਹਨਾਂ ਦਾ ਹਾਲ ਪਤਾ ਲੱਗਦਾ, ਅਤੇ ਬਾਕੀ ਤੁਸੀਂ ਕੋਈ ਨਾ ਕੋਈ ਐਕਟੀਵਿਟੀ ਜ਼ਰੂਰ ਕਰੋ। ਹਾਂਜੀ, ਮੈਂ ਤਾਂ ਕਹਿੰਦਾ ਵੀ ਸੈਰ ਜ਼ਰੂਰ ਜ਼ਰੂਰ ਤੁਸੀਂ ਹਰ ਰੋਜ਼ ਕਰੋ, ਅਤੇ ਆਪਣਾ ਵਿਚਾਰ ਰੱਖੋ, ਜ਼ਰੂਰ ਸੈਂਸੀਬਲ ਰਹੋ, ਅਤੇ ਕਿਸੇ ਨੂੰ ਇੱਦਾਂ ਜੇ ਮਿਲਣਾ ਤਾਂ ਐਵੇਂ ਜੱਫੀਆਂ ਪਾਉਣ ਨਾ ਲੱਭੋ। ਹਾਂਜੀ, ਦੂਰੋਂ ਵੀ ਤਾਂ ਫਤਿਹ ਬੁਲਾ ਸਕਦੇ ਹਾਂ ਤੁਸੀਂ, ਅਤੇ ਦੂਰੋਂ ਵੀ ਗੱਲਬਾਤ ਥੋੜ੍ਹੀ ਬਹੁਤੀ ਕਰ ਸਕਦੇ, ਅਤੇ ਪਰ ਤੁਸੀਂ ਥੋੜ੍ਹੇ ਜਿਹੇ ਬਿਜ਼ੀ ਰਹੋ। ਹਾਂਜੀ, ਆਪਣੇ ਮਾਇੰਡ ਨੂੰ ਅਤੇ ਬੋਡੀ ਨੂੰ ਐਕਟਿਵ ਰੱਖੋ। ਡਾਕਟਰ ਸਾਹਿਬ, ਯੂਨੋ ਮੈਂ ਹਮੇਸ਼ਾ ਬਾਰ ਬਾਰ ਇੱਕ ਲਫ਼ਜ਼ ਯੂਜ਼ ਕਰਦਾ ਕਿ ਇਹ ਰੱਬ ਨੇ ਸਬਕ ਦਿੱਤਾ ਸਾਨੂੰ, ਸਾਲ ਪੂਰਾ ਅੱਜ ਐਨੀਵਰਸਰੀ ਇਹ ਬਿਮਾਰੀ ਦੀ, ਅਗਰ ਅਸੀਂ ਜੇ ਹੁਣ ਨਹੀਂ ਸੁਧਰਾਂਗੇ ਤਾਂ ਕਦੇ ਨਹੀਂ। ਇਨ ਐਵਰੀ ਵੇ, ਤੁਹਾਡਾ ਲਾਈਫ ਸਟਾਈਲ, ਤੁਹਾਡੇ ਫਾਈਨੈਂਸ਼ੀਅਲ ਸਟੇਟਸ ਵਗੈਰਾ, ਤੁਹਾਡੇ ਖਿਆਲਤ ਵਗੈਰਾ, ਤੁਹਾਡੀ ਹਰ ਤਰ੍ਹਾਂ ਦੀ ਚੀਜ਼ ਤੁਹਾਡੀ ਬਦਲਣੀ ਚਾਹੀਦੀ ਹੈ। ਮੈਨੂੰ ਹਾਲੇ ਵੀ ਡਾਕਟਰ ਸਾਹਿਬ ਦੇਖਣ 'ਚ ਆ ਰਿਹਾ ਕਿ ਸਾਡੇ ਲੋਕਾਂ 'ਚ ਹਾਲੇ ਵੀ ਈਗੋ ਬੜੀ ਹੈਗੀ ਹੈ, ਅਗਰ ਉਹਨੇ ਨਹੀਂ ਮੈਨੂੰ ਫੋਨ ਕੀਤਾ ਮੈਂ ਕਿਉਂ ਨਹੀਂ ਕਰਾਂ ਉਹਨੂੰ, ਯੂਨੋ ਇੱਦਾਂ ਦੀ ਗੱਲਾਂ। ਅਗਰ ਕੋਈ ਬੰਦਾ ਨਹੀਂ ਕਰਦਾ, ਅਗਰ ਤੁਸੀਂ ਵੀ ਜੇ ਉਹ ਗਲਤ ਹੈਗਾ, ਅਗਰ ਤੁਸੀਂ ਵੀ ਉਹ ਐਟੀਟਿਊਡ ਲੈ ਦੇਣ, ਤਾਂ ਉਹਦੇ 'ਚ ਤੁਹਾਡੇ 'ਚ ਫਰਕ ਕੀ ਹੋਇਆ? ਹਾਂ ਬਿਲਕੁਲ ਬਿਲਕੁਲ, ਇਹ ਸਹੀ ਗੱਲ ਆ। ਹਾਂਜੀ, ਪਰ ਜਿੱਦਾਂ ਤੁਸੀਂ ਕਹਿੰਦੇ ਵੀ ਈਗੋ ਆ ਜਾਂਦੀ ਆ, ਅਤੇ ਮੈਨੂੰ ਤਾਂ ਉਹਨੇ ਕਦੇ ਕੀਤਾ ਨਹੀਂ ਫੋਨ, ਮੈਂ ਕਾਹਲੇ ਕਰਾਂ, ਹੈ ਨਾ, ਇੱਦਾਂ ਕਹਿੰਦੇ ਆ, ਅਤੇ ਪਰ ਕਰ ਲੈਣਾ ਚਾਹੀਦਾ, ਅਤੇ ਉੱਥੇ ਕਿਹੜਾ ਕੋਈ ਕੋਸਟ ਆਉਂਦਾ। ਅੱਜ ਕੱਲ੍ਹ ਤੁਸੀਂ ਵਟਸਐਪ 'ਤੇ ਕਰ ਲੈਂਦੇ ਫੋਨ, ਅਤੇ ਫ੍ਰੀ ਫੋਨ ਕਾਲ ਆ, ਅਤੇ ਕੁਛ ਕੋਈ ਘਟਾ ਨਹੀਂ ਹੁੰਦਾ ਕਿਸੇ ਦਾ। ਇੱਕ ਦੂਜੇ ਦਾ ਹਾਲ ਪੁੱਛਣਾ ਕੋਈ ਚੰਗੀ ਗੱਲ ਹੀ ਆ, ਮਾੜੀ ਗੱਲ ਤਾਂ ਨਹੀਂ ਗੀ। ਜੇ ਕਿਸੇ ਦਾ ਹਾਲ ਪੁੱਛ ਲਿਆ, ਜੇ ਕੋਈ ਹੋਰ ਵੀ ਇਕੱਲਾ ਰਹਿੰਦਾ ਹੈ, ਤੁਸੀਂ ਉਹਨੂੰ ਥੋੜ੍ਹਾ ਜਿਹਾ ਫੋਨ ਕਰ ਲਓ, ਅਤੇ ਉਹ ਵੀ ਖੁਸ਼ ਹੋਊਗਾ ਵੀ ਮੇਰੀ ਤੁਸੀਂ ਹਾਲ ਪੁੱਛਿਆ, ਮੇਰੇ ਨਾਲ ਗੱਲਬਾਤ ਕੀਤੀ ਆ, ਅਤੇ ਉਹਦਾ ਵੀ ਥੋੜ੍ਹਾ ਬਹੁਤਾ ਟਾਈਮ ਪਾਸ ਹੋ ਜਾਊਗਾ, ਅਤੇ ਉਹਨੂੰ ਹੌਸਲਾ ਮਿਲ ਜਾਊਗਾ। ਅਤੇ ਜ਼ਰੂਰ ਕਿਸੇ ਨੂੰ ਇੱਦਾਂ ਹੌਸਲਾ ਦੇਣਾ ਚਾਹੀਦਾ ਜਿਹੜੇ ਇਕੱਲੇ ਰਹਿੰਦੇ ਆ। ਡਾਕਟਰ ਸਾਹਿਬ, ਜਦੋਂ ਤੁਸੀਂ ਗੱਲਬਾਤ ਕਰਦੇ ਇੱਕ ਦੂਜੇ ਨਾਲ, ਇੱਕ ਖਿਆਲ ਪਤਾ ਲੱਗਦਾ ਹੈ, ਕੋਈ ਨਾ ਕੋਈ ਤੁਹਾਡੀ ਜਦੋਂ ਕਨਵਰਸੇਸ਼ਨ ਕਰਦੇ ਹੋ, ਕੋਈ ਨਾ ਕੋਈ ਗੱਲ ਨਿਕਲ ਆਉਂਦੀ ਹੈ, ਤੁਸੀਂ ਕੁਝ ਸਿੱਖ ਲੈਂਦੇ ਹੋ, ਤੁਸੀਂ ਕਿਸੇ ਅੱਗੇ ਨੂੰ ਦੱਸ ਦਿੰਦੇ ਹੋ, ਯਾਰ ਮੇਰੇ ਫਰੈਂਡ ਨੂੰ ਇੱਦਾਂ ਹੋਇਆ ਸੀ, ਤੂੰ ਇੱਦਾਂ ਕਰ ਜਾਂ ਇਹ ਕਰ ਜਾਂ ਵੋ ਕਰ, ਜਾਂ ਫਿਕਰ ਨਾ ਕਰ। ਹੁਣ ਜੇ ਮੈਂ ਡਾਕਟਰ ਸਾਹਿਬ ਆਪਣੀ ਕਫ ਦੀ ਗੱਲ ਕਰਾਂ, ਤੁਹਾਨੂੰ ਪਤਾ ਲਾਸਟ ਟਾਈਮ ਮੈਂ ਤੁਹਾਨੂੰ ਮੁਬਾਰਕਬਾਦ ਦਿੱਤੀ ਸੀ, ਜਿਹਨੂੰ ਤੁਸੀਂ ਮੈਡੀਕੇਸ਼ਨ ਦਿੱਤੀ ਉਹਨੂੰ 80% ਫਰਕ ਪਿਆ ਸੀਗਾ। ਉਹਨੇ ਅੱਜ ਫਿਰ ਮੈਨੂੰ ਕਿਹਾ ਤੁਹਾਨੂੰ ਮੈਂਸ਼ਨ ਕਰਾਂ, ਅਗਰ 100% ਨਹੀਂ 99.9% ਉਹਨੂੰ ਫਰਕ ਪੈ ਗਿਆ। ਅਤੇ ਇਹ ਜਦੋਂ ਅਸੀਂ ਸ਼ੋਅ ਕੀਤਾ ਸੀ ਲਾਸਟ ਵੀਕ, ਅਤੇ ਅੱਜ ਵੀ ਮੈਂ ਕੀਤਾ, ਔਰ ਉਹੀ ਗੱਲ ਆ ਗਈ, ਫੋਨ ਕਾਲ ਦੀ ਜਾਂ ਟੀਵੀ ਦੇ ਉੱਪਰ ਤੁਸੀਂ ਮੈਂਸ਼ਨ ਕਰਦੇ ਹੋ, ਦੁਨੀਆ ਨੂੰ ਨਾ ਅਵੇਅਰ ਹੋ ਗਏ। ਹੁਣ ਕਾਫੀ ਲੋਕਾਂ ਨੇ ਕਿਹਾ ਯਾਰ ਮੇਰੀ ਵਾਈਫ ਨੂੰ ਆ, ਯਾਰ ਮੈਨੂੰ ਵੀ ਹੈ, ਅਤੇ ਆਮ ਸ਼ੋਰ ਤੁਹਾਨੂੰ ਬੜੇ ਕਾਲ ਆਏ ਹੋਣੇ ਆ ਕਫ ਕਰਕੇ, ਕਿਉਂਕਿ
पता लगन चाहिए कि डॉक्टर साहब जी तुसी एदे उपर जिदा हुण कोई हर्बल मेडिसिन नहीं खांदे एदे लिमिट क्या है 2.5-3 महीने भी एक खांसी रह सकती है बिकॉज एक हौली हौली जाएगी लेकिन एदे कोई तुसी कफ मिक्सचर लै लो किसी तरह उन्ना फर्क नहीं पैंदा। हाँ जी सही गल है, सही गल है भाजी, क्योंकि जो कॉफ मिक्स है वो सिर्फ कॉफ सप्रेसेंट होंगे है, वो जाने की 3-4 घंटे लिए डोज जो तुम लेने 3-4 घंटे वह इफेक्ट पैंता है, वह कॉफ में सप्रेस करके रखती है पर वह हटा नहीं सकती कॉफ मिक्सचर जोड़े आ। तो इतने होम्योपैथिक दवाई बाली कामयाब हुई इदा के केस में, तो वह कॉफ जी कंप्लीटली क्योर हो गई। भाजी जो हम इंसान घर है ने अगर अगर किसी को हाली बहुता कोई कनैक्शन नहीं करता किसी तरह की मेडिटेशन नहीं लगा क्योंकि इफेक्ट भी नहीं करती पी देसी इलाज घर बैठ के की कर सकते हैं इंसान के जिदा फॉर द आर्गूमेंट से मैं कह गागल नून पा के गागल कर सकते हो और की कर सकते हैं इंसान। हाँ जी सो इदा पे जे तो उन्होंने गला दुखदा आ जिदा तुम कहने लून पा के गर्म पानी में उन्हें गरारे करो तो सो थ्रोट जी घट जाती है, तो जे थोड़े रेशा ज़्यादा बनती है तो तुम परहेज करो। हाँ जी तो दुध वाली चीज़ा ना खाओ, चीज़ ना खाओ, दही ना खाओ क्योंकि वो रेशा बढ़ती है, तो थोड़े जे तुम गर्म चीज़ा आप गल कर हटे गर्म चीज़ा बहुत नहीं खानिया चाहिए, पर जे तुसी थोड़ा जिहा जिंजर टी लै लो तो वह छाती लई काफ़ी गुड है, पर वार वार नहीं लई जानी, ज़्यादा जिंजर नहीं पकड़ना फिर गर्मी हो जाती है। तो बाकी खंघ लई तुसी हनी बच सकते हैं। हाँ जी तो जे तुसी हनी थोड़ी जी लै लो तो उहदे नाल भी गला जिहड़ा है वह सूदिंग कर दिंदा है, तो तुहाडे जिहड़ी कॉफ आ थोड़ी घट जाऊगी। तो बाकी जिन्हां ने इलाज करवाउणा असीं उन्हां नूं पोस्ट कर देई दी दवाई, बाई पोस्ट भेज देई दी आ, तो जरूरी नहीं है उन्होंने आना पैदा दवाई लेना पोस्ट में अभी भेज देगी दवाई। बाकी असं हमेशा कहने जो भी असी कितने जिदा हूँ हेल्थ शो हो रहा एक तरह का ये सिर्फ एडवाइस होंगी चैट शो हैगा हर इलाज जो दिता जाता हर इंसान को तरह तरह का इफेक्ट करता किसी को फर्क पेगा किसी को नहीं पैंदा। अगर तुम कोई देसी इलाज करते हो या कोई तुम कोई भी चीज़ शुरू करते हो प्लीज़ प्लीज़ अपने डॉक्टर को जी पी पुछ के वो एडवाइस लैके शुरू करनी है बिकॉज थोड़े ऑनगोइंग जारी तुम मेडिसिन लैने की रिएक्शन होंगे की नहीं होंगे बेशक सिंपल जिदा तुम लहसुन की चाह पीने अदरक की चाह पीने हो वो भी जासी पीना जो जरा थोड़ा फायदा भी कर देना और नुकसान भी कर सकता डॉक्टर साहब। हाँ जी दस राइट, जे ज़्यादा वरतते चीज़ तो वह नुकसान होंगे, जे तुम रीजनेबल जी अमाउंट वरतो तो वह तुम्हें कोई फायदा करता है, तो इदा के बहुते केस आए थे इस साल उन्हें यही न्यूज़ सुनी सी यूट्यूब वगैरह से भी तुम अदरक ज़्यादा वरतो लसन ज़्यादा वरतो, तो वह लोग ज़्यादा वरत वरत के उन्होंने किसी के हैडेक हो लग पाया, किसी का पैल्पीटेशन दिल ज़्यादा तेज चलन लग पाया, किसी की हीट बॉडी चो निकल लग पी, तो सो इदा के साइड इफेक्ट हो जाते हैं जो तुम कॉमन आइटम ज़्यादा वरतो। डॉक्टर साहब हूँ जरा लाइफ स्टाइल वगैरह मैं तुम दसा कि बड़ा चेंज हो गया लंडन वॉज सपोज टू बी वन ऑफ द बिजीएस्ट एंड द फास्ट लाइफ सी यूके कहते सी लंडन बहुत बहुत फास्ट लाइफ हैगी है अगर तुम सिटी से जाने हो दुनिया इदा भजिए थोड़ा कोई काम नहीं तुम फिरे नहीं गए हो विंडो शॉपिंग कर गए हो दिस इज़ अ ट्रू फैक्ट तुम जो क्राउड च फस जाने ना आ के अंडरग्राउंड बाहर निकलते हो क्योंकि दुनिया इन्नी तेज़ रफ्तार से जाती है दे हैव टू गो टू वर्क उन्होंने सिस्टम होंगे मैंने मुझे घरों निकलेंगे इन्ने मुझे ट्यूब पकड़नी है इन्नी मेरी वॉक हैगी है अगर तुम क्राउड फड़े जाने ना तो उन्होंने नाल ही दौड़ने लग जाते विदाउट नोइंग हाली थोड़ा कोई काम नहीं है ए दिस इज़ अ फैक्ट प्रूवन फैक्ट है ये बारे की कहने। हाँ सही गल है भाजी, जिदा की तुम्हारी कंपनी है उदा दी साइकोलॉजी हो जाती है उदा की तुम्हारी सोच हो जाती है, सो ये ऑटोमैटिक जी गल है एक एक एनर्जी होंगी है भी, तो जिदा उ लंडन फास्ट जी एनर्जी है सारे दौड़े फिरते हैं जिदा तुम कहने ऑटोमैटिकली एनर्जी जी असर थोड़े उत्ते हो जाता है, तो तुम भी उदा ही बिहेव कर लग पैने, तो गल सही है। कई बार तुम अपने खास दोस्त मित्र आ तुम नोट किया होगा भी जिदा वह बोलते हैं जा जिदा वह बिहेव करते हैं थोड़ा जहाँ तुहाते असर होंगे तुम भी उन्होंने वर्गे बन जाने। डॉक्टर बड़ी फनी गल है जिस हकीकत है बंदा दौड़िया जाए बड़ी फास्ट वह बंदा वेला से वो जो क्राउड घट हो गया तो उधर जरा वो कहता मैं कितने जा रहा इन्नी फास्ट बनता लोड़ नहीं है दौड़न की यू नो समटाइम्स बंदा इदा की लाइफ एवं फस जाता है रैट रेस कहें इट्स रैट रेस बिजी लाइफ होंगी दौड़ भज होंगी है हूँ यह सिटी द वर्ल्ड फेमस सिटी जिथे जिन्हों रैट रेस कहें एक तरह डेड स्लो हो गई एकदम स्टॉप हो गया डेड स्लो की गल छोड़ जो लॉकडाउन से टोटली लॉकडाउन हो गया एंड खत्म उत्थे रुक गया सब कुछ
ਡਾਕਟਰ ਸਾਹਿਬ, ਇਹ ਚੀਜ਼ ਨੂੰ ਤੁਸੀਂ ਥੋੜ੍ਹਾ ਹੌਲੀਡੇ ਜਾ ਕੇ ਆਉਂਦੇ ਹੋ, ਵਾਪਸ ਕੰਮ ਕਾਰ ਕਰਨਾ ਮੁਸ਼ਕਿਲ ਹੋ ਜਾਂਦਾ ਥੋੜ੍ਹੇ ਜਿਹੇ ਦਿਨ, ਬਿਕੋਜ਼ ਤੁਹਾਨੂੰ ਆਪਣੀ ਹੌਲੀਡੇ ਦਾ ਥਕਾਵਾ, ਅਤੇ ਹਾਲੀ ਟਾਈਮ ਥੋੜ੍ਹਾ ਮਿੰਟ ਡੇਢ ਮਿੰਟ ਹੀ ਰਹਿੰਦਾ, ਪਰ ਥੋੜ੍ਹੀ ਬਹੁਤੀ ਗੱਲ ਜਾਰੀ ਰੱਖਦੇ ਹਾਂ, ਫਿਰ ਬ੍ਰੇਕ ਤੋਂ ਬਾਅਦ ਕਰਾਂਗੇ। ਡਾਕਟਰ ਸਾਹਿਬ, ਸਾਲ ਬਾਅਦ ਲਾਈਫ ਰੂਟੀਨ ਕਰਨੀ, ਜਿੱਥੇ ਕਿ ਲੋਕ ਮੈਡੀਕਲੀ ਬੜਾ ਸਫਰ ਕਰ ਰਹੇ ਨੇ, ਮੈਂਟਲੀ, ਫਿਜ਼ੀਕਲੀ ਔਰ ਫਾਈਨੈਂਸ਼ਲੀ ਵੀ ਹਿੱਟ ਕਰ ਚੁੱਕੇ ਨੇ, ਉਹ ਉੱਠ ਕੇ ਆਪਣੀ ਲਾਈਫ ਵਾਪਸ ਸਟਾਰਟ ਕਰਨੀ, ਇਟਸ ਨੋਟ ਦੈਟ ਈਜ਼ੀ। ਨਹੀਂ ਜੀ, ਮੁਸ਼ਕਿਲ ਹੋ ਜਾਂਦਾ ਹੈ, ਬਹੁਤ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਉਹ ਰੂਟੀਨ ਜਿਹੜਾ ਤੁਹਾਡਾ ਟੁੱਟ ਚੁੱਕਾ ਹੁੰਦਾ ਹੈ, ਕਦਾਂ ਦਾ ਕਿੰਨੇ ਸਾਲਾਂ ਦਾ ਰੂਟੀਨ ਬਣਿਆ ਹੁੰਦਾ ਹੈ, ਅਤੇ ਇਸੇ ਕਰਕੇ ਲੋਕਾਂ ਨੂੰ ਮੁਸ਼ਕਿਲ ਵੀ ਜ਼ਿਆਦਾ ਤਾਂ ਹੀ ਲੱਗਦਾ ਹੈ ਕਿ ਉਹਨਾਂ ਦਾ ਇੰਨੇ ਸਾਲ ਦਾ ਰੂਟੀਨ ਜਿਹੜਾ ਬਣਿਆ ਉਹ ਟੁੱਟ ਗਿਆ ਜੀ, ਅਤੇ ਹੁਣ ਉਹ ਦੁਬਾਰਾ ਫਿਰ ਰੂਟੀਨ ਸ਼ੁਰੂ ਕਰਨਾ ਈਵਨ ਮੋਰ ਡਿਫੀਕਲਟ ਜੀ, ਜ਼ਿਆਦਾ ਲੋਕਾਂ 'ਤੇ ਅਸਰ ਪੈਂਦਾ ਵੀ ਹੁਣ ਉਹ ਕਿੱਦਾਂ ਮੁੜ ਕੇ ਉਹ ਮੇਨਟੇਨ ਕਰਨਾ, ਉਹ ਸਪੀਡ ਜਿੱਥੇ ਵੀ ਉਹ ਕੰਮ ਕਰਦੇ ਸੀ, ਕਿੱਦਾਂ ਮੁੜ ਕੇ ਉਸ ਲੈਵਲ 'ਤੇ ਫਿਰ ਆਉਣਾ, ਵੈਰੀ ਡਿਫੀਕਲਟ। ਡਾਕਟਰ ਸਾਹਿਬ, ਬੜਾ ਮੈਂ ਅਸ਼ੋ, ਆਪਾਂ ਬ੍ਰੇਕ ਤੋਂ ਬਾਅਦ ਅੱਛੇ ਬਾਰੇ ਹੋਰ ਗੱਲਾਂ ਕਰਾਂਗੇ, ਤੁਹਾਡੇ ਸਵਾਲ ਹੈਗੇ ਨੇ, ਮੈਂ ਜ਼ਰਾ ਟੈਲੀਫੋਨ ਨੰਬਰ ਰਿਪੀਟ ਕਰਦਾ ਜੋ ਸਕਰੀਨ 'ਤੇ ਆ ਰਿਹਾ ਥੱਲੇ, 01215501001 'ਤੇ ਪਲੀਜ਼ ਤੁਸੀਂ ਕਾਲ ਕਰੋ, ਕਿਸੇ ਤੁਸੀਂ ਜਦੋਂ ਸਾਡੇ ਕਾਲ ਸੈਂਟਰ ਨੂੰ ਕਾਲ ਕਰਦੇ ਹੋ, ਤੁਹਾਨੂੰ ਨੰਬਰ ਦੇਣਗੇ, ਜਿਹੜਾ ਕਿ ਤੁਸੀਂ ਡਾਕਟਰ ਜੀ ਨੂੰ ਮੰਡੇ, ਵੈਨਸਡੇ ਅਤੇ ਫਰਾਈਡੇ 10 ਤੋਂ 11 ਕਾਲ ਕਰ ਸਕਦੇ ਹੈਗੇ ਹੋ, ਮੰਡੇ, ਵੈਨਸਡੇ, ਫਰਾਈਡੇ। ਅਗਰ ਤੁਸੀਂ ਫਸਟ ਟਾਈਮ ਡਾਕਟਰ ਨਾਲ ਕੰਸਲਟੇਸ਼ਨ ਕਰਨੀ ਹੈ, ਉੱਥੇ ਤੁਹਾਨੂੰ ਇੱਕ ਸਪੈਸ਼ਲ ਨੰਬਰ ਹੈਗਾ, ਉੱਥੇ ਕਾਲ ਕਰੋ। ਦੂਸਰਾ ਨੰਬਰ ਹੈਗਾ ਜਿਨ੍ਹਾਂ ਨੂੰ ਰਿਪੀਟ ਪ੍ਰਸਕ੍ਰਿਪਸ਼ਨ ਚਾਹੀਦੀ ਹੈਗੀ ਆ, ਉਹ ਵੀ ਸੇਮ ਡੇ ਮੰਡੇ ਵੈਨਸਡੇ ਫਰਾਈਡੇ, ਉਹ 4 ਤੋਂ 5 ਮੈਨੂੰ ਲੱਗਦਾ ਟਾਈਮ ਹੈਗਾ, ਡਾਕਟਰ ਜੀ ਕਨਫਰਮ ਕਰਨਗੇ। ਸੋ ਦੇ ਟੂ ਡਿਫਰੈਂਟ ਨੰਬਰਸ, ਵਨ ਦੇ ਕੰਸਲਟੇਸ਼ਨ ਦਾ, ਇੱਕ ਤੁਹਾਡੀ ਰਿਪੀਟ ਪ੍ਰਸਕ੍ਰਿਪਸ਼ਨ ਦਾ, ਤਾਂ ਕਿ ਉਹ ਜਿਹੜਾ ਡਾਕਟਰ ਦਾ ਲੋਡ ਹੁੰਦਾ ਵਰਕ ਦਾ, ਉਹਨੂੰ ਸਪਰੈਡ ਕੀਤਾ ਪ੍ਰੋਪਰ, ਤੁਹਾਡੀ ਸੇਵਾ ਕੀਤੀ ਜਾਵੇ। ਡਾਕਟਰ ਸਾਹਿਬ, ਮੈਂ ਟਾਈਮ ਅਤੇ ਨੰਬਰ ਠੀਕ ਦੱਸ ਰਿਹਾ ਨਾ? ਹਾਂਜੀ, ਜਿਹੜੀ ਦੁਪਹਿਰ ਦਾ ਜਾਂ ਰਿਪੀਟ ਪ੍ਰਸਕ੍ਰਿਪਸ਼ਨ ਜਿਹਨੀ ਦੁਬਾਰਾ ਫਿਰ ਦਵਾਈ, ਸੋਰੀ, ਮਾਫੀ ਚਾਹਾਂਗੇ, ਅਸੀਂ ਥੋੜ੍ਹੀ ਜਿਹੀ ਬ੍ਰੇਕ ਲੈਂਦੇ ਹਾਂ, ਡਾਕਟਰ ਸਾਹਿਬ ਥੋੜ੍ਹੀ ਬ੍ਰੇਕ ਲੈ ਕੇ ਵਾਪਸ ਸੁਣੀ ਆਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਇਨ ਦਾ ਸੈਕਿੰਡ ਪਾਰਟ, ਅਗਰ ਤੁਸੀਂ ਹੁਣ ਦੇਖਣਾ ਸ਼ੁਰੂ ਕੀਤਾ, ਮੇਰਾ ਡਾਕਟਰ ਰਾਜ ਬੈਂਕਸ, ਜੋ ਅਸੀਂ ਕੋਵਿਡ ਬਾਰੇ ਗੱਲ ਕਰਦੇ ਹਾਂ, ਕਾਫੀ ਇੰਪੋਰਟੈਂਟ ਹੈ। ਯੂ ਨੋ, ਪਹਿਲੀ ਗੱਲ ਤਾਂ ਪਲੀਜ਼ ਕਰਦੇ ਨਾ, ਸੋਚੋ ਕਿ ਚੈਨਲ ਹਮੇਸ਼ਾ ਕੋਵਿਡ ਕੋਵਿਡ ਕੋਵਿਡ, ਇਟਸ ਇੰਪੋਰਟੈਂਟ ਕਿ ਅਸੀਂ ਹਾਲੇ ਵੀ ਨਾ ਬਹੁਤ ਕੁਝ ਸਿੱਖਣ ਨੂੰ ਹੈਗਾ, ਬਹੁਤ ਕੁਝ ਫੋਲੋ ਕਰਨ ਨੂੰ ਹੈ, ਕਿਉਂਕਿ ਪ੍ਰਾਈਮ ਮਿਨਿਸਟਰ ਨੇ ਹਾਲੇ ਵੀ ਵਾਰਨਿੰਗ ਕੀਤੀ ਹੈ ਕਿ ਹਾਲੇ ਜੇ ਸੁਧਾਰ ਨਾ ਆਇਆ ਕੰਟਰੀ ਦੇ ਵਿੱਚ, ਤਾਂ ਥਰਡ ਲੋਕਡਾਊਨ ਹੋ ਸਕਦਾ ਹੈ। ਇਹਦੇ ਨਾਲ ਲੋਕਾਂ ਨੂੰ ਬਹੁਤ ਫਰਕ ਹੈ, ਹਰ ਤਰੀਕੇ ਦੇ ਨਾਲ ਫਰਕ ਪਿਆ, ਮੈਂ ਬਾਰ ਬਾਰ ਕਹਿਣਾ ਪਿਆ, ਮੈਂਟਲੀ, ਫਿਜ਼ੀਕਲੀ, ਹੈਲਥ ਦਾ, ਇਕੋਨਮੀ ਦਾ, ਹਰ ਤਰ੍ਹਾਂ ਦਾ ਲੋਕਾਂ ਨੂੰ ਫਰਕ ਪਿਆ ਹੈ। ਅਤੇ ਵੀ ਵਿਲ ਗੋ ਵੈਰੀ ਮੱਚ ਇਨ ਟੂ ਡੀਪ ਰਿਸੈਕਸ਼ਨ ਵੀ ਆ ਜਾਏਗਾ ਹੌਲੀ ਹੌਲੀ, ਜੋ ਕਿ ਹਿੱਟ ਕਰ ਰਿਹਾ ਕੰਟਰੀ ਨੂੰ, ਉਹਨਾਂ ਦੇ ਉੱਪਰ ਵੀ ਅਸੀਂ ਸ਼ੋਅ ਕਰਾਂਗੇ। ਮੈਂ ਇੱਕ ਦਫ਼ਾ ਫਿਰ ਟੈਲੀਫੋਨ ਰਿਪੀਟ ਕਰ ਦੇਣਾ, 01215501001 'ਤੇ ਪਲੀਜ਼ ਕਾਲ ਕਰੋ, ਕੋਸ਼ਿਸ਼ ਕਰੋ ਸ਼ੋਅ ਦੇ ਦਰਮਿਆਨ ਕਾਲ ਕਰੋ, ਅਗਰ ਤੁਹਾਡਾ ਕੋਈ ਬਹੁਤ ਇੰਪੋਰਟ, ਅਸੀਂ ਸੋਰੀ, ਮਾਫੀ ਚਾਹਾਂਗਾ, ਜਦੋਂ ਸਾਡੇ ਵੀਡੀਓ ਕਾਲ ਦੇ ਨਾਲ ਅਸੀਂ ਸ਼ੋਅ ਕਰਦੇ, ਅਸੀਂ ਕਾਲ ਨਹੀਂ ਲੈ ਸਕਦੇ ਸਟੂਡੀਓ, ਪਰ ਓਲਡ ਮੀਨਸ, ਜਦੋਂ ਤੁਸੀਂ ਕਾਲ ਸੈਂਟਰ ਨੂੰ ਕਾਲ ਕਰਦੇ ਹੋ, ਦੱਸ ਦਿਓ ਕਿ ਮੇਰਾ ਇਹ ਸਵਾਲ ਹੈਗਾ ਕਿ ਮੈਂ ਕਾਫੀ ਬਿਮਾਰ ਹਾਂ, ਡਾਕਟਰ ਜੀ ਨੂੰ ਪੁੱਛੋ ਮੇਰੇ ਲਈ, ਅਤੇ ਉਹ ਮੈਂ ਤੁਹਾਡੇ ਲਈ ਪੁੱਛ ਸਕਦੇ ਹਾਂ, ਮੈਨੂੰ ਮੇਰੇ ਮੈਸੇਜ ਮਿਲ ਜਾਏਗਾ ਸਾਡੇ ਕੰਟਰੋਲ ਰੂਮ ਦੇ ਥਰੂ, ਦੈਨ ਆਈ ਕੈਨ ਆਸਕ ਦਾ ਡਾਕਟਰ ਜੀ। ਸੋ ਪਲੀਜ਼ ਆਪਣੇ ਕਾਲ ਕਰੋ, ਨੰਬਰਸ ਕਾਫੀ ਬਿਜ਼ੀ ਹੈਗੇ ਨੇ, ਅਤੇ ਅਸੀਂ ਸ਼ੋਅ ਅੱਗੇ ਲੈ ਕੇ ਜਾ ਰਹੇ ਹਾਂ, ਅਤੇ ਮੈਂ ਡਾਕਟਰ ਜੀ ਨੂੰ ਵਾਪਸ, ਡਾਕਟਰ ਜੀ, ਵੈਲਕਮ ਬੈਕ ਟੂ ਦਾ ਸ਼ੋਅ। ਥੈਂਕ ਯੂ ਜੀ। ਡਾਕਟਰ ਸਾਹਿਬ, ਹੁਣ ਯੂਨੋ, ਇਹ ਜਿੱਦਾਂ ਮੈਂ ਕਹਿੰਦਾ, ਲੋਕਾਂ ਨੂੰ ਡਰਨਾ ਨਹੀਂ, ਬੇਸ਼ੱਕ ਪ੍ਰਾਈਮ ਮਿਨਿਸਟਰ ਨੇ ਐਟਲੀਸਟ ਪਹਿਲਾਂ ਦੱਸ ਚੁੱਕਾ ਕਿ ਕੀ ਹੋ ਸਕਦਾ, ਅਗਰ ਜੇ ਤੁਹਾਨੂੰ ਪਤਾ ਲੱਗ ਜਾਂਦਾ ਕਿ ਤੁਹਾਨੂੰ ਕੋਈ ਦੱਸਦਾ, ਉੱਥੇ ਖਤਰਾ, ਅਸੀਂ ਨਹੀਂ ਜਾਣਦੇ, ਅਸੀਂ ਬੱਚੇ ਨੂੰ ਕਹਿੰਦੇ ਹਾਂ ਇਹਨੂੰ ਹੱਥ ਨਾ ਲਗਾ, ਇਹ ਗਰਮ ਹੈ, ਅਤੇ ਉਹਨੂੰ ਜੇ ਬਾਵਜੂਦ ਜਾ ਕੇ ਹੱਥ ਲਏਗਾ ਤਾਂ ਹੱਥ ਸੜੇਗਾ, ਹੁਣ ਸਾਨੂੰ ਪਤਾ ਕਿ ਪ੍ਰਾਈਮ ਮਿਨਿਸਟਰ ਨੇ ਵਾਰਨਿੰਗ ਦਿੱਤੀ ਹੈ ਕਿ ਥਰਡ ਲੋਕਡਾਊਨ ਹੋ ਸਕਦਾ, ਸੋ ਲੈਟਸ ਨੋਟ ਗੋ ਦੇਅਰ, ਉਹ ਕਿਸ ਤਰ੍ਹਾਂ ਹੋ ਸਕਦਾ, ਗਵਰਮੈਂਟ ਦੀ ਗਾਈਡਲਾਈਨ ਫੋਲੋ ਕਰੋ, 100% ਯੂ ਗੋਟ ਟੂ ਵਿੱਚ ਸਟਰੋਂਗਰ, ਉਹ ਜਾਸਤੀ ਕਰੋ, ਜਿੰਨੀ ਰਿਕੁਆਇਰਮੈਂਟ ਹੈ ਉਹ ਤੋਂ ਜ਼ਿਆਦਾ ਕਰੋ, ਆਪਣਾ, ਆਪਣੇ ਫੈਮਿਲੀ ਦਾ, ਆਪਣੇ ਯਾਰਾਂ ਦੋਸਤਾਂ ਦਾ ਤੁਸੀਂ ਭਲਾ ਕਰੋ, ਤਾਂ ਕਿ ਹਰ ਬੰਦੇ ਸੇਫ ਰਹਿਣ, ਅਸੀਂ ਇਹ ਮੁਸੀਬਤ ਤੋਂ ਬਾਹਰ ਨਿਕਲ ਕੇ, ਕੋਸ਼ਿਸ਼ ਹੋਵੇ ਅਸੀਂ ਨੋਰਮਲ ਲਾਈਫ ਦੇ ਵਿੱਚ। ਡਾਕਟਰ ਸਾਹਿਬ, ਹੁਣ ਨਾ ਇੱਥੇ ਇੱਕ ਹੋਰ ਬੜੀ ਗੱਲ ਹੋਈ ਹੈ, ਲੋਕਡਾਊਨ ਦੇ ਵਿੱਚ ਲੋਕ ਬੋਰ ਹੁੰਦੇ ਨੇ, ਜਦੋਂ ਇਨਸਾਨ ਬੋਰ ਹੁੰਦਾ, ਪਤਾ ਲੱਗਦਾ ਕਿ ਉਹ ਨਾ ਵਿਦਾਊਟ ਮਤਲਬ ਤੋਂ ਖਾਈ ਜਾਂਦਾ, ਅਤੇ ਲੋਕਾਂ ਨੇ ਆਪਣੀ ਹੈਲਥ ਬੜੀ ਖਰਾਬ ਕਰ ਲਈ ਹੈ, ਉਹਨਾਂ ਦਾ ਫਿਜ਼ੀਕ, ਉਹਨਾਂ ਦਾ ਬੋਡੀ ਦੀ ਲੁੱਕ ਵਗੈਰਾ, ਵੇਟ ਇਨਕਰੀਜ਼ ਹੋ ਗਿਆ, ਉਹ ਤਾਂ ਤੁਸੀਂ ਕੀ ਐਡਵਾਈਸ ਕਰੋਗੇ? ਹਾਂਜੀ ਭਾਅ ਜੀ, ਦੇਖੋ ਇਹ ਹੈਗਾ ਵੀ ਤੁਹਾਡਾ ਜਿਹੜਾ ਹੈ ਨਾ, ਆਪਣੇ ਆਪ 'ਚ ਤੁਹਾਨੂੰ ਦੇਖਣਾ ਪੈਂਦਾ ਅਤੇ ਮੈਂ ਕੀ ਕਰ ਰਿਹਾ, ਅਤੇ ਜੇ ਹੁਣ ਤੁਸੀਂ ਸਾਰਾ ਦਿਨ ਬੈਠੇ ਟੀ ਵੀ ਮੂਹਰੇ ਜੰਕ ਫੂਡ ਖਾਈ ਜਾਂਦੇ, ਸਨੈਕ ਖਾਈ ਜਾਂਦੇ ਆ, ਤੁਹਾਨੂੰ ਪਤਾ ਹੈ ਵੀ ਤਾਂ ਉਹਦੇ ਨਾਲ ਤੁਹਾਡੀ ਸਿਹਤ 'ਤੇ ਅਸਰ ਤਾਂ ਹੋਣਾ ਹੀ ਆ, ਅਤੇ ਜੇ ਤੁਸੀਂ ਆਪਣਾ ਰੂਟੀਨ ਜ਼ਰੂਰ ਰੱਖੋ, ਹਾਂਜੀ ਮੀਲ ਟਾਈਮਸ 'ਤੇ ਖਾਓ,
ਤੇ ਆਵਾਗੋਨ ਸਨੈਕਸ ਨਾ ਖਾਓ। ਜੇ ਤੁਸੀਂ ਖਾਣਾ ਹੀ ਆ ਇਨ ਬਿਟਵੀਨ ਮੀਲਸ ਤਾਂ ਕੁਛ ਫਰੂਟ ਖਾ ਲਓ। ਹਾਂਜੀ, ਫਰੂਟ ਇਜ਼ ਦਾ ਬੈਸਟ। ਤੇ ਤੁਸੀਂ ਆਪਣਾ ਖਿਆਲ ਜ਼ਰੂਰ ਰੱਖੋ। ਤੇ ਜਿੱਦਾਂ ਤੁਸੀਂ ਕਹਿੰਦੇ ਪੇ ਗਾਈਡਲਾਈਨਸ ਜਿਹੜੇ ਗਵਰਨਮੈਂਟ ਦੇ ਉਹ ਨਹੀਂ ਕਿਸੇ ਵਜ੍ਹਾ ਦਿੱਤੇ ਆ, ਤੇ ਉਹ ਸਾਡੇ ਅਪ ਟੂ ਅਸ ਨਾ, ਪੇ ਅਸੀਂ ਫੋਲੋ ਜ਼ਰੂਰ ਕਰੀਏ। ਤੇ ਬਾਕੀ ਮੈਂ ਥੋੜ੍ਹਾ ਜਿਹਾ ਹੋਰ ਕਹਿਣਾ ਚਾਹੁੰਦਾ ਵੀ ਲੌਂਗ ਕੋਵਿਡ ਸਿਰਫ ਇਹੀ ਨਹੀਂ ਹੈਗਾ ਵੀ ਜੋ ਕਿ ਮੁਸੀਬਤਾਂ ਆਈਆਂ, ਤੇ ਲੌਂਗ ਕੋਵਿਡ ਇਹਨੂੰ ਗਿਣਿਆ ਜਾਂਦਾ ਹੈ ਵੀ ਜਦੋਂ ਕਿਸੇ ਨੂੰ ਕਰੋਨਾ ਹੋਇਆ ਸੀ ਇਨਫੈਕਸ਼ਨ, ਤੇ ਉਹ ਤੋਂ ਬਾਅਦ ਉਹ ਰਿਕਵਰ ਨਹੀਂ ਹੋ ਸਕੇ ਪੂਰੇ। ਹਾਂਜੀ, ਸੋ ਕੁਛ ਅਬਾਊਟ 10-15% ਲੋਕ ਹੈਗੇ ਆ ਉਹਨਾਂ ਨੂੰ ਕਰੋਨਾ ਦਾ ਇਨਫੈਕਸ਼ਨ ਹੋਇਆ ਪਰ ਉਹ ਰਿਕਵਰ ਨਹੀਂ ਹੋਏ ਜੀ। ਤੇ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਇਨਫੈਕਸ਼ਨ ਆ ਉਹ ਤਕਰੀਬਨ 10 ਕੁ ਦਿਨ ਰਹਿੰਦਾ ਆ, ਤੇ ਉਹ ਤੋਂ ਬਾਅਦ ਫਿਰ 2-4 ਹਫ਼ਤੇ ਲੱਗ ਜਾਂਦੇ ਆ ਪੂਰਾ ਠੀਕ ਹੋਣ ਨੂੰ। ਪਰ ਇੱਦਾਂ ਦੇ ਬਹੁਤ ਹੀ ਕੇਸ ਹੋਏ ਆ, ਅਬਾਊਟ 10-15% ਲੋਕ ਜਿਹਨਾਂ ਨੂੰ ਕਰੋਨਾ ਹੋਇਆ ਉਹ ਰਿਕਵਰ ਨਹੀਂ ਪਾ ਸਕੇ। ਹਾਂਜੀ, ਸੋ 2-3 ਮਹੀਨਿਆਂ ਤੋਂ ਬਾਅਦ ਵੀ ਕਈਆਂ ਨੂੰ ਸਾਲ ਪੂਰਾ ਹੋ ਗਿਆ, ਉਹਨਾਂ ਦੇ ਹਲੇ ਵੀ ਸਿਮਟਮ ਆਈ ਜਾਂਦੇ, ਕਿਸੇ ਨੂੰ ਖੰਘ ਆਉਂਦੀ, ਕਿਸੇ ਨੂੰ ਥਕਾਵਟ ਬਹੁਤ ਹੋਈ ਆ, ਇਹਨੂੰ ਲੌਂਗ ਕੋਵਿਡ ਕਿਹਾ ਜਾਂਦਾ ਹੈ। ਅਤੇ ਹੁਣ ਗਵਰਨਮੈਂਟ ਨੇ ਵੀ ਇਹ ਰੈਕਗਨਾਈਜ਼ ਕਰ ਲਿਆ ਵੀ ਇਹ ਐਕਚੁਲੀ ਹੈਲਥ ਕੰਡੀਸ਼ਨ ਬਣ ਚੁੱਕੀ ਆ ਅਤੇ ਇਹਦਾ ਟ੍ਰੀਟਮੈਂਟ ਕਰਨਾ ਚਾਹੀਦਾ। ਸੋ ਇਹਦੇ ਕੀ ਸਿਮਟਮ ਆਉਂਦੇ ਆ, ਅਤੇ 1 ਤਾਂ ਹੈਗੀ ਵੀ ਥਕਾਵਟ। ਹਾਂਜੀ, ਬਹੁਤ ਚੀਜ਼ ਦੇਰ ਲਈ ਥਕਾਵਟ ਰਹਿੰਦੀ ਆ ਬੰਦੇ ਨੂੰ, ਅਤੇ ਜਾਨ ਹੀ ਆਪਾਂ ਕਹਿ ਦਿੰਦੇ ਨਾ ਵੀ ਚੰਬੇ 'ਚ ਜਾਨ ਹੈ ਨੀਗੀ। ਹਾਂਜੀ, ਉਹ ਬੋਡੀ ਦੀ ਵਾਈਟੈਲਿਟੀ ਬਹੁਤ ਡਾਊਨ ਹੋ ਜਾਂਦੀ ਆ। ਹਾਂਜੀ, ਕਿਉਂਕਿ ਇਹ ਇੱਕ ਇਨਫੈਕਸ਼ਨ ਜਿਹੜਾ ਕਾਫੀ ਜ਼ਹਿਰੀਲਾ ਇਨਫੈਕਸ਼ਨ ਆ, ਅਤੇ ਸਰੀਰ ਨੂੰ ਇਹਦੇ ਨਾਲ ਮੁਕਾਬਲਾ ਕਰਨਾ ਪੈਂਦਾ ਹੈ। ਜਦੋਂ ਕਿਸੇ ਵੀ ਇਨਫੈਕਸ਼ਨ ਦੇ ਨਾਲ ਸਰੀਰ ਮੁਕਾਬਲਾ ਕਰਦਾ ਤਾਂ ਤੁਹਾਡੀ ਵਾਈਟੈਲਿਟੀ ਜਿਹੜੀ ਵਾਈਟਲ ਐਨਰਜੀ ਜੀਵਨ ਸ਼ਕਤੀ ਆ ਉਹ ਜ਼ਰੂਰ ਕੰਮ ਹੋ ਜਾਂਦੀ ਆ। ਸੋ ਬਹੁਤ ਹੀ ਲੋਕ ਆ ਉਹ ਕਈ ਕਈ ਮਹੀਨਿਆਂ ਤੱਕ ਥਕਾਵਟ ਉਹਨਾਂ ਨੂੰ ਹੁੰਦੀ ਆ। ਤੇ ਇੱਕ ਹੈਗਾ ਸ਼ੋਰਟਨੈਸ ਆਫ ਬ੍ਰੈਥ। ਹਾਂਜੀ, ਉਹਨਾਂ ਨੂੰ ਸਾਹ ਨਹੀਂ ਪੂਰਾ ਆਉਂਦਾ ਅਤੇ ਉਹਨਾਂ ਨੂੰ ਇੱਦਾਂ ਇੱਦਾਂ ਕਰ ਕਰਕੇ ਸਾਹ ਲੈਣਾ ਪੈਂਦਾ ਹੈ। ਅਤੇ ਉਹ ਉਹਨਾਂ ਨੂੰ ਫਿਰ ਕੀ ਦਿੰਦੇ, ਇਨਹੇਲਰ ਦਿੰਦੇ ਆ ਜੀ ਵਰਤਣ ਲਈ। ਅਤੇ ਜੇ ਉਹ ਖਾਸ ਕਰਕੇ ਉਹ ਇਨਹੇਲਰ ਦਿੰਦੇ ਆ ਜਿਹੜੇ ਦਿੰਦੇ ਹੁੰਦੇ ਆ ਜਿਹਨਾਂ ਨੂੰ COPD ਹੋਈ ਹੋਵੇ, ਕ੍ਰੋਨਿਕ ਓਬਸਟ੍ਰਕਟਿਵ ਪਲਮੋਨਰੀ ਡਿਜ਼ੀਜ਼। ਅਤੇ ਉਹ ਤਕਰੀਬਨ ਹੁੰਦੀ ਉਹਨਾਂ ਲੋਕਾਂ ਨੂੰ ਜਿਹੜੇ ਸਾਰੀ ਉਮਰ ਸਿਗਰਟ ਪੀਂਦੇ ਰਹੇ ਆ, ਅਤੇ ਉਹਨਾਂ ਨੂੰ ਜਿਹੜੇ ਫੇਫੜੇ ਆ ਉਹਨਾਂ ਉਹ ਡੈਮੇਜ ਹੋ ਜਾਂਦੇ ਆ। ਅਤੇ ਇੱਦਾਂ ਦੇ ਕੇਸ ਆਉਂਦੇ ਆ ਵੀ ਉਹ ਜਦੋਂ ਸਕਾਰਿੰਗ ਹੋ ਜਾਂਦੀ ਆ ਫੇਫੜਿਆਂ ਦੇ ਵਿੱਚ ਇਨਫੈਕਸ਼ਨ ਕਰਕੇ, ਅਤੇ ਉਹਨਾਂ ਨੂੰ ਫਿਰ ਰਿਕਵਰ ਨਹੀਂ ਪੂਰੀ ਨਹੀਂ ਰਿਕਵਰੀ ਪਾ ਸਕਦੇ, ਅਤੇ ਉਹਨਾਂ ਨੂੰ ਫਿਰ ਇੱਦਾਂ ਸਾਹ ਪੂਰਾ ਨਹੀਂ ਆਉਂਦਾ। ਬਾਕੀ ਹੋਰ ਕਈ ਕੇਸ ਆ ਅਤੇ ਉਹਨਾਂ ਦੇ ਛਾਤੀ ਵਿੱਚ ਦਰਦ ਵੀ ਪੈਂਦਾ ਆ, ਅਤੇ ਜਾਂ ਉਹਨਾਂ ਫੀਲ ਕਰਦੇ ਪਏ ਇੱਦਾਂ ਘੁੱਟਮਾ ਘੁੱਟਮਾ ਫੀਲਿੰਗ ਆਉਂਦਾ ਉਹਨਾਂ ਨੂੰ, ਅਤੇ ਜਾਂ ਪ੍ਰੈਸ਼ਰ ਪੈਂਦਾ ਹੋਵੇ ਚੈਸਟ ਉੱਤੇ ਜਾਂ ਟਾਈਟ ਫੀਲ ਹੁੰਦੇ ਹੋਵੇ, ਅਤੇ ਇੱਦਾਂ ਦੇ ਸਿਮਟਮ ਆ ਰਹੇ ਕਈ। ਅਤੇ ਕਈ ਲੋਕਾਂ ਦੀ ਮੈਮਰੀ 'ਤੇ ਵੀ ਇਫੈਕਟ ਪਿਆ, ਅਤੇ ਉਹ ਕੰਸਨਟ੍ਰੇਸ਼ਨ ਨਹੀਂ ਕਰ ਸਕਦੇ, ਧਿਆਨ ਨਹੀਂ ਲਾ ਸਕਦੇ, ਅਤੇ ਯਾਦਾਸ਼ਤ ਖਰਾਬ ਹੋਣ ਲੱਗ ਪਈ ਆ, ਅਤੇ ਕਿਸੇ ਨੂੰ ਨੀਂਦ ਨਹੀਂ ਆਉਂਦੀ ਹੈਗੀ ਚੰਗੀ ਤਰ੍ਹਾਂ, ਅਤੇ ਪੈਲਪੀਟੇਸ਼ਨਸ, ਉਹਨਾਂ ਦਾ ਦਿਲ ਜ਼ਿਆਦਾ ਚੱਲਦਾ ਹੈ ਤੇਜ਼, ਅਤੇ ਕਈਆਂ ਦੇ ਚੱਕਰ ਆਈ ਜਾਂਦੇ ਆ, ਚੱਕਰ ਨਹੀਂ ਖਤਮ ਹੋਏ, ਅਤੇ ਕਿਸੇ ਦੇ ਜੋੜਾਂ ਵਿੱਚ ਦਰਦ ਵੀ ਹੋ ਸਕਦਾ ਹੈ। ਸੋ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ, ਅਤੇ ਉਹ ਐਲੋਪੈਥੀ ਵਿੱਚ ਉਹਨਾਂ ਨੂੰ ਜਿਹਦੇ ਪੇਨ ਹੁੰਦਾ ਉਹਨੂੰ ਪੇਨ ਕਿਲਰ ਮਿਲਦਾ ਆ, ਹਾਂਜੀ, ਜਿਹਦੇ ਇਨਫੈਕਸ਼ਨ ਆ ਉਹਨੂੰ ਐਂਟੀਬਾਇਓਟਿਕ ਮਿਲਦਾ, ਅਤੇ ਜਿਹਨੂੰ ਸਾਹ ਨਹੀਂ ਆਉਂਦਾ ਹੈਗਾ ਉਹਨੂੰ ਇਨਹੇਲਰ ਮਿਲਦਾ ਹੈ। ਪਰ ਇਹ ਬਿਮਾਰੀਆਂ ਹਟਦੀਆਂ ਨਹੀਂ ਗੀਆਂ, ਅਤੇ ਜਿੱਦਾਂ ਇਹ ਕੌਫ ਆਪਾਂ ਕਹਿੰਦੇ ਸੀ ਕੌਫ, ਕਈ ਕਈ ਮਹੀਨੇ ਕੌਫ ਚੱਲਦੀ ਰਹਿੰਦੀ ਆ, ਅਤੇ ਇੱਦਾਂ ਦੇ ਕਈ ਕੇਸ ਅਸੀਂ ਦੇਖੇ ਆ, ਅਤੇ ਉੱਥੇ ਹੋਮਿਓਪੈਥੀ ਕਾਮਯਾਬ ਹੋਈ ਆ ਅਤੇ ਕਾਫੀ ਅੱਛੇ ਰਿਜ਼ਲਟ ਆਏ ਆ। ਅਤੇ ਇੱਦਾਂ ਦੇ ਕੇਸ ਹੁਣ ਮੇਰਾ ਖਿਆਲ ਚੱਲੀ ਜਾਣੇ ਆ, ਕਿਉਂਕਿ ਤੁਹਾਨੂੰ ਪਤਾ ਇਹ ਕੇਸ ਤਾਂ ਹਲੇ ਆਈ ਜਾਂਦੇ ਆ, ਅਤੇ ਕਰੋਨਾ ਦੇ ਇਨਫੈਕਸ਼ਨ ਹੋਈ ਜਾਂਦਾ ਗਾਂ ਦੇ ਗਾਂ, ਅਤੇ ਜਦ ਤਾਈਂ ਇਹ ਐਨ ਫਿਨਿਸ਼ ਨਹੀਂ ਹੁੰਦਾ ਹੈਗਾ, ਅਤੇ ਉੱਥੇ ਹੀ ਮੇਰਾ ਖਿਆਲ ਕੇਸ ਇੱਦਾਂ ਦੇ ਆ ਹੀ ਜਾਣਗੇ। ਡਾਕਟਰ ਸਾਹਿਬ, ਬੜਾ ਅੱਛਾ ਲਫ਼ਜ਼ ਲੌਂਗ ਕੋਵਿਡ ਤੁਸੀਂ ਕਹਿ ਰਹੇ, ਬੜਾ ਅੱਛਾ ਲਫ਼ਜ਼ ਯੂਜ਼ ਕੀਤਾ। ਇਹ ਪਹਿਲਾਂ ਸਮਝਣਾ ਮੁਸ਼ਕਿਲ ਸੀਗਾ, ਹੌਲੀ ਹੌਲੀ ਇਸੇ ਕਰਕੇ ਅਸੀਂ ਸ਼ੋਅ ਕਰਦੇ ਹਾਂ ਕਿ ਪਲੀਜ਼ ਅੰਡਰਸਟੈਂਡ ਕਰੋ। ਅਗਰ ਜਿਨ੍ਹਾਂ ਨੂੰ ਵੀ ਤੁਹਾਨੂੰ ਦੱਸਿਆ ਕਿ ਕਿੰਨੇ ਲੋਕਾਂ ਨੂੰ ਹੋਇਆ ਸੀਗਾ, 4.3 ਮਿਲੀਅਨ ਕੇਸਿਸ ਹੋਏ ਨੇ ਕੋਵਿਡ ਦੇ, ਮਜੋਰਿਟੀ ਲੋਕ ਡਿਪੈਂਡ ਕਰਦੇ ਉਹਨਾਂ ਦੇ ਬੋਡੀ ਇਮਿਊਨ ਸਿਸਟਮ, ਕੋਈ ਜਿੱਦਾਂ ਡਾਕਟਰ ਨੇ ਦੱਸਿਆ ਕਿੰਨੇ ਦਿਨਾਂ ਦੇ ਵਿੱਚ, 10 ਦਿਨਾਂ 'ਚ, 2 ਵੀਕਾਂ ਦੇ ਵਿੱਚ, 3 ਵੀਕਾਂ ਦੇ ਵਿੱਚ, ਮਹੀਨੇ 2 ਮਹੀਨੇ 'ਚ ਰਿਕਵਰ ਕਰਦੇ ਨੇ ਆਪਣੇ ਬੋਡੀ 'ਤੇ, ਤੁਹਾਡੀ ਕਿੱਦਾਂ ਦੀ ਤੁਹਾਡੀ ਬੋਡੀ ਦੇ ਮੁਤਾਬਿਕ ਹੈਗਾ। ਥੋੜ੍ਹੀ ਪਰਸੈਂਟੇਜ ਹੋਰ ਹੈਗੇ ਜਿੱਦਾਂ ਡਾਕਟਰ ਨੇ ਦੱਸਿਆ ਉਹਨਾਂ ਨੂੰ ਹੁਣ ਤੱਕ। ਡਾਕਟਰ ਸਾਹਿਬ, ਮੈਂ ਸੁਬਹਾ ਵੀ ਇੰਗਲਿਸ਼ ਚੈਨਲ 'ਤੇ ਦੇਖ ਰਿਹਾ ਸੀਗਾ, ਸਮ ਬੋਡੀ ਹੈਡ ਕੋਵਿਡ ਦ ਫਸਟ ਇਨ ਮਾਰਚ ਦੇ ਵਿੱਚ ਉਹਨੂੰ ਹੋਇਆ, ਐਂਡ ਉਹ ਹਾਲੇ ਵੀ ਨਾ ਉਹਨੂੰ ਘਰ ਮੂਵ ਕੀਤਾ ਪਿਆ, ਇਜ਼ ਇਨ ਦਾ ਬੈੱਡ, ਉਹਦੀ ਮੂਵਮੈਂਟ ਨਹੀਂ ਹੈਗੀ, ਉਹ ਇੱਕ ਤਰ੍ਹਾਂ ਦਾ ਬਿਲਕੁਲ ਨਾ ਉਹਦੀ ਬੋਡੀ ਗਿਵ ਅਪ ਕਰ ਗਈ ਹੈ, ਅਤੇ ਉਹਦੀ ਮੂਵਮੈਂਟ ਦੇ ਵਿੱਚ ਰਿਸਟ੍ਰਿਕਸ਼ਨ ਹੋ ਗਈ ਹੁਣ।
ਤੇ ਇਦਾਂ ਦੇ ਐਕਿਊਟ ਕੇਸਿਸ ਵੀ ਹੈਗੇ ਨੇ ਕਾਫੀ ਬੜੀ ਕਾਮਨ ਹੈਗੀ ਆ। ਇੱਕ ਥਕਾਵਟ ਬਹੁਤ ਬਹੁਤ ਕਾਮਨ ਹੈਗੀ ਆ, ਬੰਦੇ ਲੋਕ ਆਮ ਕਹਿੰਦੇ ਨੇ ਕਿ ਵੀ ਮੇਰੇ 'ਚ ਜਾਨ ਜੀ ਨਹੀਂ ਰਹੀ, ਯੂ ਨੋ ਦਿਸ ਇਜ਼ ਹਾਊ ਦੇ ਡਿਸਕ੍ਰਾਈਬ ਕਿ ਉਹਦਾ ਕੀ ਇਫੈਕਟ ਹੋਇਆ। ਪਰ ਡਾਕਟਰ ਸਾਹਿਬ, ਇਹ ਜਿਹੜੇ ਲੌਂਗ ਟਰਮ ਕੋਵਿਡ ਦੇ ਹੈਗੇ ਨੇ, ਇਹ ਕਿਉਂ ਹੁੰਦਾ, ਦਾ ਵਾਈ ਡਸ ਦੈਟ ਹੈਪਨ ਅਗੇਨ, ਡਸ ਇਟ ਡਿਪੈਂਡ ਔਨ ਦਾ ਬਾਡੀ ਕਿ ਕੀ ਗੱਲ ਹੈ ਉਹ? ਹਾਂਜੀ ਭਾਜੀ, ਸੋ ਅਸੀਂ ਪਹਿਲਾਂ ਵੀ ਕੁਛ ਕੇਸ ਇੱਦਾਂ ਦੇ ਦੇਖੀ ਦੇ ਸੀ ਜਿੱਥੇ ਕਿਸੇ ਨੂੰ ਫਲੂ ਹੋਇਆ ਹੋਵੇ ਤਾਂ ਉਹ ਲੌਂਗ ਟਰਮ ਰਿਕਵਰੀ ਨਹੀਂ ਹੋਇਆ ਫਲੂ ਤੋਂ ਬਾਅਦ, ਹਾਂਜੀ, ਜਾਂ ਕਿਸੇ ਨਮੋਨੀਆ ਹੋਇਆ ਹੋਵੇ ਤੇ ਉਹ ਲੌਂਗ ਟਰਮ ਪੂਰਾ ਰਿਕਵਰ ਹੋਇਆ ਨਹੀਂ। ਤੇ ਕਈ ਇੱਦਾਂ ਦੇ ਕੇਸ ਆਉਂਦੇ ਹੁੰਦੇ ਜੀ ਸਾਡੇ ਕੋਲ, ਕਿਸੇ ਨੂੰ ਸੈਪਸਿਸ ਹੋ ਗਈ ਜਾਣ ਕੇ ਬਲੱਡ ਪੋਇਜ਼ਨਿੰਗ ਹੋ ਗਈ, ਇਨਫੈਕਸ਼ਨ ਬਲੱਡ ਦਾ, ਤੇ ਉਹ ਮੁੜ ਕੇ ਰਿਕਵਰ ਨਹੀਂ ਹੋਇਆ। ਤੇ ਇੱਦਾਂ ਦੇ ਕੇਸ ਅਸੀਂ ਟ੍ਰੀਟਮੈਂਟ ਕੀਤੀ ਆ ਸਕਸੈਸਫੁਲੀ ਇਨ ਦਾ ਪਾਸਟ, ਤੇ ਪਰ ਇਹ ਜਿਹੜਾ ਕਰੋਨਾ ਹੈ ਇਹ ਅਲੱਗ ਹੀ ਚੀਜ਼ ਆ। ਤੇ ਕੀ ਗੱਲ ਹੁੰਦੀ ਆ ਭਾਈ, ਕਿਉਂਕਿ ਜ਼ਹਿਰੀਲਾ ਜ਼ਿਆਦਾ ਹੈ ਇਨਫੈਕਸ਼ਨ, ਹੈ ਨਾ, ਤੇ ਉਹ ਸਰੀਰ ਦੀ ਸਾਰੀ ਐਨਰਜੀ ਲੱਗ ਜਾਂਦੀ ਫਾਈਟ ਕਰਨ ਨੂੰ, ਹਾਂਜੀ, ਅਤੇ ਉਸ ਜਿਹੜੀ ਡਿਪਲੀਸ਼ਨ ਹੋ ਜਾਂਦੀ ਹੈ ਐਨਰਜੀ ਦੀ, ਅਤੇ ਤਾਂ ਇਸ ਕਰਕੇ ਫਿਰ ਲੌਂਗ ਟਰਮ ਲਈ ਉਹਨਾਂ ਦੀ ਥਕਾਵਟ ਰਹਿੰਦੀ ਆ। ਡਾਕਟਰ ਸਾਹਿਬ, ਇਹ ਜਿਹੜਾ ਨਾ ਬੜੀ ਇੰਪੋਰਟੈਂਟ ਗੱਲ ਹੈਗੀ ਹੈ, ਜਿਹਨਾਂ ਨੂੰ ਵੀ ਵੈਕਸੀਨ ਲੱਗੀ ਹੈ, ਫਸਟ ਜੈਬ ਲੱਗ ਗਿਆ, ਦੂਜਾ ਜੈਬ ਲੱਗ ਗਿਆ ਜਾਂ ਵੇਟ ਕਰਦੇ ਹੋ, ਇਹ ਜਿਹੜੀ ਤੁਹਾਨੂੰ ਵਾਇਰਸ ਹੋਇਆ ਉਹਦੇ ਤੋਂ ਫਾਈਟ ਕਰਨ ਲਈ ਲੱਗਿਆ ਗਿਆ, ਹੋਰ ਕੋਈ ਉਹਦੇ ਮਕਸਦ ਨਹੀਂ ਹੈਗਾ, ਉਹਨੂੰ ਫਾਈਟ ਕਰਦੀ ਹੈ। ਲੇਕਿਨ ਅਗਰ ਨਵੀਂ ਤੁਹਾਨੂੰ ਵਾਇਰਸ ਕੰਟੈਕਟ ਹੋ ਤਾਂ ਉਹਦੀ ਸੇਫਟੀ ਨਹੀਂ ਹੈ, ਉਹ ਤੁਹਾਨੂੰ ਫੇਰ ਲੱਗ ਸਕਦੀ ਹੈ। ਉਹ ਇਸ ਕਰਕੇ ਤੁਹਾਨੂੰ ਅਸੀਂ ਵਾਰ ਵਾਰ ਤੁਹਾਨੂੰ ਅਸੀਂ ਟੀ ਵੀ ਸ਼ੋਅ ਕਰਕੇ ਕਹਿੰਦੇ ਹਾਂ ਕਿ ਬਈ ਪਲੀਜ਼ ਜ਼ਿਆਦਾ ਨਾ ਫੀਲ ਕਰੋ ਮੇਰੇ ਦੋ ਜੈਬ ਲੱਗ ਗਏ ਹੁਣ ਤਾਂ ਮੈਂ ਖੁੱਲ੍ਹੇ ਆਮ ਫਿਰ ਸਕਦਾ। ਨੋ, ਇਟਸ ਨੋਟ ਲਾਈਕ ਦੈਟ, ਯੂ ਆਰ ਐਟ ਰਿਸਕ ਐਂਡ ਯੂ ਕੈਨ ਸਟਿਲ। ਡਾਕਟਰ ਸਾਹਿਬ, ਮੈਂ ਇੱਕ ਦੋ ਕੇਸ ਵੀ ਸੁਣਿਆ ਸੀ, ਫਸਟ ਜੈਬ ਤੋਂ ਬਗੈਰ ਕਈ ਲੋਕ ਦੁਬਾਰਾ ਉਹਨਾਂ ਨੂੰ ਸਿਮਟਮਸ ਹੋਏ, ਉਹਨਾਂ ਨੂੰ ਪੋਜ਼ਿਟਿਵ ਪਾਏ ਗਏ ਸੀਗੇ। ਹਾਂਜੀ ਭਾਜੀ, ਮੈਂ ਵੀ ਸੁਣੇ ਇੱਦਾਂ ਦੇ ਕੇਸ, ਅਤੇ ਬੇਸ਼ੱਕ ਉਹਨਾਂ ਟੀਕਾ ਲੱਗ ਚੁੱਕਾ ਸੀ ਫਿਰ ਵੀ ਉਹਨਾਂ ਨੂੰ ਇਨਫੈਕਸ਼ਨ ਹੋ ਗਿਆ। ਅਤੇ ਪ੍ਰੋਬਲਮ ਇਹ ਆ ਵੀ ਇਹ ਵਾਇਰਸ ਜਿਹੜੀ ਆ, ਜਿੱਦਾਂ ਫਲੂ ਬਦਲਦੀ ਰਹਿੰਦੀ ਹਰੇਕ ਸਾਲ ਫਲੂ ਦਾ ਵਾਇਰਸ, ਇਸੇ ਤਰ੍ਹਾਂ ਕਰੋਨਾ ਵੀ ਥੋੜ੍ਹਾ ਜਿਹਾ ਇਹ ਵੇਰੀਏਸ਼ਨ ਆ ਰਿਹਾ, ਅਤੇ ਉਹ ਵਾਇਰਸ ਜਿਹੜੀ ਹੌਲੀ ਹੌਲੀ ਮਿਊਟੇਸ਼ਨ ਹੋ ਕੇ ਬਦਲਦੀ ਰਹਿੰਦੀ ਆ। ਅਤੇ ਤੁਹਾਡੇ ਜੇ ਹੁਣ ਇਮਿਊਨ ਸਿਸਟਮ ਇੱਕ ਵਾਰੀ ਉਹਨੂੰ ਫਾਈਟ ਕਰ ਲਿਆ, ਅਤੇ ਉਹ ਜਦੋਂ ਵਾਇਰਸ ਬਦਲ ਜਾਂਦੀ ਆ, ਹੋ ਸਕਦਾ ਵੀ ਦੁਬਾਰਾ ਤੁਹਾਡਾ ਬੋਡੀ ਨਾ ਉਹਨੂੰ ਫਾਈਟ ਕਰ ਸਕੇ। ਸੋ ਇੱਦਾਂ ਦੇ ਕੇਸ ਅਜੀਬ ਜਿਹੇ ਆਉਂਦੇ ਆ, ਦੇਖੇ ਆ ਭਾਈ, ਉਹਨੇ ਟੀਕਾ ਲਵਾਇਆ ਪਰ ਫਿਰ ਵੀ ਉਹਨਾਂ ਦੇ ਹੋ ਗਿਆ ਇਨਫੈਕਸ਼ਨ। ਸੋ 100% ਤਾਂ ਨਹੀਂ ਹੈਗਾ, ਪਰ ਬੈਟਰ ਦੈਨ ਨਥਿੰਗ, ਹੈ ਨਾ। ਡਾਕਟਰ ਸਾਹਿਬ, ਇਹ ਬੜੀ ਫਰਾਈਟਿੰਗ ਨਹੀਂ ਮੈਂ ਕਹਾਂਗਾ, ਲੇਕਿਨ ਅਵੇਅਰ ਹੋਣਾ ਚਾਹੀਦਾ ਬੰਦਿਆਂ ਨੂੰ ਕਿ ਤੁਸੀਂ ਨਾ ਗੌਰਮੈਂਟ ਦੀ ਪਲੀਜ਼ ਗਾਈਡਲਾਈਨ ਫੋਲੋ ਕਰੋ, ਕਿਉਂਕਿ ਜਿੱਦਾਂ ਡਾਕਟਰ ਸਾਹਿਬ ਨੇ ਕੁਛ ਪਰਸੈਂਟੇਜ ਹੈਗੇ ਜਿਹੜੇ ਲੋਕਾਂ ਨੂੰ ਲੌਂਗ ਟਰਮ ਕੋਵਿਡ ਦੇ ਹਾਲੇ ਵੀ ਉਹਨਾਂ ਨੂੰ ਹੈਗੇ ਸਿਮਟਮਸ ਵਗੈਰਾ, ਹਾਲੇ ਵੀ ਪ੍ਰੋਬਲਮ ਹੈਗੀਆਂ ਨੇ, ਯੂਨੋ ਅਸੀਂ ਕਿਉਂ ਇੱਦਾਂ ਦੇ ਰਸਤੇ 'ਤੇ ਜਾਂਦੇ ਹਾਂ ਉਹਨਾਂ ਲੋਕਾਂ 'ਤੇ? ਮੈਂ ਰੀਅਲੀ ਰੀਅਲੀ ਦਿਲੋਂ ਮੈਂ ਅਰਦਾਸ ਕਰਦਾ ਕਿ ਛੇਤੀ ਠੀਕ ਹੋਣ, ਲੇਕਿਨ ਦਿਸ ਇਜ਼ ਸਮਥਿੰਗ ਵੈਰੀ ਬੈਡ। ਅਗਰ 6, 8, 10 ਮਹੀਨੇ ਸਾਲ ਤੱਕ ਹਾਲੇ ਵੀ ਉਹ ਸਫ਼ਰ ਕਰ ਰਹੇ ਨੇ। ਡਾਕਟਰ ਸਾਹਿਬ, ਬੜੇ ਲੋਕ ਇਹ ਵੀ ਕਹਿੰਦੇ ਨੇ ਨਾ ਕਿ ਮੈਂ ਉਹ ਰਿਹਾ ਨਹੀਂ ਜਿੱਦਾਂ ਮੈਂ ਪਹਿਲਾਂ ਸੀਗਾ, ਹੈਵ ਦੇ ਗਿਵਨ ਅਪ, ਔਰ ਵਾਕਈ ਕਿ ਉਹਨਾਂ ਨੂੰ ਕੋਈ ਇੱਦਾਂ ਦਾ ਇਫੈਕਟ ਹੋ ਚੁੱਕਾ ਉਹ ਚੀਜ਼ ਦਾ? ਨਹੀਂ, ਵਾਕਈ ਇਫੈਕਟ ਹੋ ਚੁੱਕਾ, ਕਿਉਂਕਿ ਐਨਰਜੀ ਬਹੁਤ ਡਾਊਨ ਹੋ ਗਈ ਆ। ਅਤੇ ਉਹਨਾਂ ਨੂੰ ਇਹ ਸਲਾਹ ਦਊਂਗਾ ਵੀ ਤੁਸੀਂ ਇੱਦਾਂ ਪਿਆ ਆਪਣੇ ਜਿਹੜੇ ਕੋਈ ਕੰਮ ਕਰਦੇ ਆ ਬਿਲਕੁਲ ਨਾ ਹਟ ਜਾਓ ਕਰਨ ਤੋਂ, ਆਪਣੇ ਐਕਟੀਵਿਟੀ ਕੋਈ ਨਾ ਕੋਈ ਕਰੀ ਜਾਓ, ਕਿਉਂਕਿ ਜ਼ਰੂਰੀ ਆ ਵੀ ਤੁਹਾਡੀ ਬੋਡੀ ਦੇ ਮਸਲ ਜਿਹੜੇ ਉਹ ਚੱਲਦੇ ਰਹਿਣ। ਹਾਂਜੀ, ਜੇ ਤੁਸੀਂ ਆਪਣੇ ਮਸਲਸ ਨੂੰ ਨਹੀਂ ਵਰਤਦੇ ਹੈਗੇ ਤਾਂ ਕਮਜ਼ੋਰ ਪੈ ਜਾਂਦੇ ਆ। ਸੋ ਐਕਟੀਵਿਟੀ ਕਰੋ, ਪਰ ਤੁਸੀਂ ਫ੍ਰੀਕੁਐਂਟ ਬ੍ਰੇਕਸ ਲਓ। ਹਾਂਜੀ, ਸੋ ਅੱਧਾ ਘੰਟਾ ਥੋੜ੍ਹਾ ਬਹੁਤ ਕੰਮ ਕਰ ਲਓ, ਰੈਸਟ ਕਰ ਲਓ, ਹਾਂਜੀ, ਫਿਰ ਰੈਸਟ ਕਰਕੇ ਫਿਰ ਥੋੜ੍ਹਾ ਜਿਹਾ ਕਰ ਲਓ, ਹਾਂਜੀ, ਅੱਧਾ ਘੰਟਾ ਫਿਰ ਰੈਸਟ ਕਰ ਲਓ। ਇਸੇ ਤਰ੍ਹਾਂ ਤੁਸੀਂ ਚੱਲਦੇ ਰਹੋਗੇ ਅਤੇ ਤੁਹਾਡੇ ਮਸਲਸ ਜਿਹੜੇ ਉਹ ਐਕਟਿਵ ਰਹਿਣਗੇ, ਅਤੇ ਨਹੀਂ ਤਾਂ ਮਸਲ ਵੇਸਟੇਜ ਹੋ ਜਾਂਦੀ ਆ, ਜਿਹੜੇ ਮਸਲ ਆ ਉਹ ਸੁੰਗੜ ਜਾਂਦੇ ਆ। ਹਾਂਜੀ, ਸੋ ਮਸਲਸ ਨੂੰ ਵਰਤਣਾ ਜ਼ਰੂਰੀ ਆ ਅਤੇ ਐਕਟੀਵਿਟੀ ਆਪਣੀ ਕਰਦੇ ਰਹਿਣਾ। ਡਾਕਟਰ ਸਾਹਿਬ, ਮੈਂ ਥੋੜ੍ਹਾ ਜਿਹਾ ਮੁੱਦੇ ਤੋਂ ਥੋੜ੍ਹਾ ਜਿਹਾ ਬਾਹਰ ਜਾਵਾਂਗਾ, ਨੋਟ ਕੁਆਇਟ ਬਾਹਰ। ਜਿਹੜਾ ਲੋਕਡਾਊਨ ਹੈਗਾ ਉਹਦਾ ਫਾਇਦਾ ਇਹ ਹੈਗਾ ਕਿ ਬਿਮਾਰੀ ਛੇਤੀ ਖਤਮ ਕਰਨੀ ਹੈ, ਦੈਟਸ ਦਾ ਰੀਜ਼ਨ ਕਿ ਲੋਕਡਾਊਨ ਹੋ ਕੇ ਬਿਮਾਰੀ ਖਤਮ ਹੋਵੇ ਤਾਂ ਲੋਕ ਵਾਪਸ ਜਾਣ। ਲੋਕਡਾਊਨ ਨੇ ਡੈਮੇਜ ਬਹੁਤ ਕੀਤਾ ਹਰ ਤਰੀਕੇ ਦਾ, ਸਿਹਤ ਦਾ ਕੀਤਾ, ਮੈਂਟਲ ਦਾ ਕੀਤਾ ਹੈਗਾ, ਇਕੋਨਮੀ ਦਾ ਕੀਤਾ, ਕੰਟਰੀ ਦਾ, ਵਰਲਡ ਵਾਈਡ। ਡਾਕਟਰ ਸਾਹਿਬ, ਹੁਣ ਕਈਆਂ ਫੈਮਿਲੀ ਦੇ ਵਿੱਚ ਲੋਕਡਾਊਨ ਕਰਕੇ ਡੋਮੈਸਟਿਕ ਅਬਿਊਜ਼ 'ਤੇ ਬੜੇ ਫਰਕ ਪੈ ਗਏ ਨੇ, ਕਾਫੀ ਇਨਕਰੀਜ਼ ਹੈਗੇ ਨੰਬਰ ਉਹਦੇ, ਮੈਂਟਲ ਕੇਸਿਸ ਦੇ, ਡਿਪਰੈਸ਼ਨ ਦੇ ਕੇਸਿਸ ਬੜੇ ਇਨਕਰੀਜ਼ ਹੋ ਗਏ ਨੇ। ਹਾਂਜੀ, ਇਹ ਹੁਣ ਇਟਸ ਵੈਰੀ ਡਿਫੀਕਲਟ ਫੋਰ ਮੀ ਟੂ ਆਸਕ ਕਿਉਂ ਹੁੰਦੇ ਨੇ? ਅਗੇਨ ਬੰਦੇ ਦੇ ਲਾਈਫ ਸਟਾਈਲ 'ਤੇ ਡਿਪੈਂਡ ਕਰਦਾ, ਕਿੱਦਾਂ ਦੀ ਲਾਈਫ ਸੀਗੀ, ਸਟੋਪ ਹੋ ਗਈ ਇਕਦਮ ਅਤੇ ਉਹ ਸ਼ੌਕ 'ਚ ਚਲੇ ਜਾਂਦਾ, ਅਤੇ ਨੈਚੁਰਲੀ ਉਹਦੇ ਫਿਰ ਪ੍ਰਸਕ੍ਰਿਪਸ਼ਨ ਤਾਂ ਹੁੰਦੀ ਨਾ ਕੋਈ ਨਾ ਕੋਈ। ਹਾਂਜੀ ਹਾਂਜੀ, ਦੈਟਸ ਰਾਈਟ, ਇਫੈਕਟ ਤਾਂ ਪੈਂਦਾ ਹੀ ਆ। ਅਤੇ ਹੁਣ ਜੇ ਕੋਈ ਕਿੰਨੇ ਸਾਲ ਹੋ ਗਏ ਉਹ ਹਰ ਰੋਜ਼ ਕੰਮ 'ਤੇ ਜਾਂਦਾ ਸੀ, ਪੈਸੇ ਕਮਾਉਂਦਾ ਸੀ, ਅਤੇ ਸਡਨਲੀ ਘਰ ਬਹਿ ਗਿਆ ਬੰਦਾ, ਹਾਂਜੀ, ਤਾਂ ਉਹਨੂੰ ਖਿੱਝ ਆਈ ਜਾਂਦੀ ਹੈ। ਖਿੱਝ ਕਿਤੇ ਕੱਢਣੀ, ਉਹਨੂੰ ਆਪਣੀ ਫੈਮਿਲੀ 'ਤੇ ਖਿੱਝ ਕੱਢਣ ਲੱਗ ਪੈਂਦੇ ਆ।
ਤੇ ਡੋਮੈਸਟਿਕ ਕੇਸ ਦੇ ਜਿਹੜੇ ਡੋਮੈਸਟਿਕ ਅਬਿਊਜ਼ ਦੇ ਕੇਸ ਆ ਡਾਕੂਮੈਂਟ ਹੋ ਚੁੱਕੇ ਤੇ ਬਹੁਤ ਹੀ ਵੱਧ ਗਏ ਆ, ਕਿਉਂਕਿ ਘਰ ਵਿੱਚ ਫਿਰ ਲੜਾਈ ਹੋ ਜਾਂਦੀ ਆ, ਜਾਂ ਪੈਸਾ ਨਹੀਂ ਇਨਫ ਹੁੰਦਾ ਹੈਗਾ, ਜਾਂ ਫਿਰ ਜਿੱਦਾਂ ਕਹਿੰਦੇ ਵੀ ਕਿਸੇ ਰੂਟੀਨ ਟੁੱਟ ਗਈ, ਤੇ ਅਨਫੋਰਚੁਨੇਟਲੀ ਇੱਦਾਂ ਦੇ ਕੇਸ ਹੋ ਰਹੇ ਆ। ਤੇ ਪਰ ਇਹ ਤਾਂ ਇੰਡੀਵਿਜੁਅਲ ਨੂੰ ਸੋਚਣਾ ਚਾਹੀਦਾ, ਵੀ ਜ਼ਰੂਰੀ ਤਾਂ ਨਹੀਂ ਹੈਗਾ ਵੀ ਜੇ ਤੁਹਾਡੀ ਜੋਬ ਟੁੱਟ ਗਈ ਫਿਰ ਸਭ ਕੁਛ ਲੂਜ਼ ਹੋ ਗਿਆ, ਅਤੇ ਵੀ ਤੁਸੀਂ ਆਪਣਾ ਗੁੱਸਾ ਜਿਹੜਾ ਆਪਣੀ ਫੈਮਿਲੀ 'ਤੇ ਨਾ ਕੱਢੋ, ਅਤੇ ਇਹਦੇ ਬਜਾਏ ਤੁਸੀਂ ਆਪਣੀ ਕੋਈ ਐਕਟੀਵਿਟੀ ਕਰੋ, ਹਾਂਜੀ ਕੋਈ ਹੋਰ ਕੋਈ ਨਵਾਂ ਕੰਮ ਸ਼ੁਰੂ ਕਰੋ ਜਿੱਥੇ ਤੁਸੀਂ ਬਿਜ਼ੀ ਰਹੋਗੇ। ਅਤੇ ਕਾਫੀ ਲੋਕ ਹੈਗੇ ਆ, ਮੈਂ ਸੁਣਿਆ ਵੀ ਉਹ ਉਹਨੇ ਆਪਣੇ ਘਰ ਵਿੱਚ ਪਾਠ ਕਰਨਾ ਸ਼ੁਰੂ ਕਰ ਦਿੱਤਾ, ਅਤੇ ਉਹ ਕੀ ਕਰਦੇ ਸਹਿਜ ਪਾਠ ਸ਼ੁਰੂ ਕਰ ਲੈਂਦੇ ਆ, ਅਤੇ 2-3-4 ਹਫ਼ਤਿਆਂ ਬਾਅਦ ਭੋਗ ਪਾ ਲੈਂਦੇ ਆ, ਇੱਕ ਫੇਰ ਸ਼ੁਰੂ ਕਰ ਲੈਂਦੇ ਆ, ਸੋ ਉਹਨਾਂ ਦਾ ਰੂਟੀਨ ਬਣ ਜਾਂਦਾ। ਅਤੇ ਕਈ ਲੋਕ ਹੈਗੇ ਉਹ ਸੁਖਮਨੀ ਸਾਹਿਬ ਦਾ ਪਾਠ ਉਹਨੇ ਕਹਿਤਾ ਵੀ ਮੈਂ 100 ਪਾਠ ਕਰਨੇ ਆ, ਹਾਂਜੀ, ਸੋ ਉਹ ਆਪਣਾ ਇਹ ਰੂਟੀਨ ਬਣਾ ਲੈਂਦੇ ਆ, ਕੁਛ ਆਪਣਾ ਟਾਈਮ ਸੇਵ ਕਰ ਲੈਂਦੇ ਵੀ ਮੈਂ ਉਸ ਟਾਈਮ ਦੇ ਵਿੱਚ ਪਾਠ ਕਰਨਾ ਆ, ਅਤੇ ਇੰਨੇ ਪਾਠ ਕਰਕੇ ਫਿਰ ਉਹਨੇ ਅਰਦਾਸ ਕਰਕੇ ਭੋਗ ਪਾ ਲੈਣਾ, ਵਿਚ ਇਜ਼ ਵੈਰੀ ਗੁੱਡ, ਹਾਂਜੀ, ਤੁਹਾਡਾ ਮਨ ਸਹੀ ਪਾਸੇ ਲੱਗਿਆ ਰਹਿੰਦਾ। ਅਤੇ ਚਲੋ ਜੇ ਤੁਸੀਂ ਨਹੀਂ ਆਪ ਕਰ ਸਕਦੇ ਤਾਂ TV 'ਤੇ ਤਾਂ ਲੱਗਿਆ ਰਹਿੰਦਾ ਸੁਖਮਨੀ ਸਾਹਿਬ ਦਾ ਪਾਠ, ਤੁਸੀਂ ਉਹ ਸੁਣ ਸਕਦੇ ਨਾਲ ਦੀ ਨਾਲ ਕਰੀ ਜਾਓ। ਸੋ ਇੱਦਾਂ ਦੇ ਕੰਮ ਤੁਸੀਂ ਕਰ ਸਕਦੇ ਜਿੱਥੇ ਤੁਹਾਨੂੰ ਸ਼ਾਂਤੀ ਰਹੇਗੀ, ਅਤੇ ਜ਼ਰੂਰੀ ਨਹੀਂ ਹੈਗਾ ਵੀ ਘਰ ਵਿੱਚ ਲੜਾਈ ਪਾਉਣੀ ਹੈ, ਕਿਉਂਕਿ ਉਹ ਲੌਂਗ ਟਰਮ ਤੁਹਾਡੇ ਲਈ ਬੈਡ ਆ, ਫੈਮਿਲੀ ਲਈ ਬੈਡ ਆ, ਅਤੇ ਬੱਚਿਆਂ 'ਤੇ ਬਹੁਤ ਬੁਰਾ ਅਸਰ ਪੈਂਦਾ। ਡਾਕਟਰ ਸਾਹਿਬ ਤੁਸੀਂ ਬਹੁਤ ਅੱਛੀ ਗੱਲ ਕੀਤੀ, ਜਦੋਂ ਟੈਲੀਵਿਜ਼ਨ ਦੇ ਵਿੱਚ ਸੁਖਮਨੀ ਸਾਹਿਬ ਰਹਿਣ ਦਾ ਪਾਠ ਹੁੰਦਾ ਪਿਆ, ਰੇਡੀਓ 'ਚ ਆਉਂਦੇ ਨੇ ਇੱਦਾਂ ਦੇ ਕੋਈ ਸ਼ਬਦ ਵਗੈਰਾ ਹੁੰਦੇ ਨੇ, ਟੇਪ ਲਗਾਵੋ, ਇੱਕ ਤੁਸੀਂ ਇਕੱਲੇ ਰਹਿੰਦੇ ਹੋ ਜਾਂ ਇਕੱਲੇ ਹੈਗੇ ਹੋ ਜਾਂ ਹਸਬੈਂਡ ਵਾਈਫ ਹੈਗੇ ਨੇ, ਤੁਸੀਂ ਕਪਲ ਹੈਗੇ ਹੋ ਨਾ, ਇੱਕ ਘਰ ਦੇ ਵਿੱਚ ਕੁਛ ਨਾ ਕੁਛ ਨੋਇਜ਼ ਆਉਣੀ ਚਾਹੀਦੀ, ਨੋਇਜ਼ ਇਨ ਏ ਸੈਂਸ ਆਪਣਾ ਪਾਠ ਹੁੰਦਾ ਹੋਵੇ ਜਾਂ ਸ਼ਬਦ ਲੱਗਿਆ ਹੋਵੇ, ਕੁਛ ਵੀ, ਜਿੱਥੇ ਵੀ ਤੁਸੀਂ ਫਿਰਦੇ ਆਪਣਾ ਕੁਕਿੰਗ ਕਰਦੇ, ਕੰਮ ਕਰਦੇ, ਜੋ ਵੀ ਕਰ ਰਹੇ ਹੋ, ਉਹ ਆਵਾਜ਼ ਤੁਹਾਡੇ ਇੱਕ ਤਰ੍ਹਾਂ ਦਾ ਕੰਪੈਨੀਅਨ ਬਣ ਜਾਂਦਾ, ਤੁਹਾਨੂੰ ਲੱਗਦਾ ਮੇਰੇ ਨਾਲ ਕੋਈ ਹੈ। ਜਿੱਦਾਂ ਤੁਸੀਂ ਬਾਣੀ ਸੁਣਦੇ ਹੋ, ਪਾਠ ਸੁਣਦੇ ਹੋ, ਤੁਸੀਂ ਬਹੁਤ ਫਰਕ ਪੈਂਦਾ ਡਾਕਟਰ ਸਾਹਿਬ, 100% ਉਹ ਤੁਹਾਡਾ ਮਾਇੰਡ ਹੋਰ ਪਾਸੇ ਲੈ ਜਾਂਦਾ, ਟੋਟਲੀ ਟੋਟਲੀ ਜੀ ਟੋਟਲੀ, ਇਹੀ ਤਾਂ ਸਾਨੂੰ ਬਹੁਤ ਫਾਇਦਾ ਹੈ ਜਿਹੜੀ ਗੁਰਬਾਣੀ ਸਾਡੇ ਕੋਲ ਆ, ਇਹ ਸੱਚ ਏ ਬਿਗ ਐਡਵਾਂਟੇਜ, ਹਾਂਜੀ, ਹਲੇ ਹੋਰ ਧਰਮਾਂ ਵਿੱਚ ਇੱਦਾਂ ਗੁਰਬਾਣੀ ਨਹੀਂ ਦਿੱਤੀ ਹੈਗੀ, ਅਤੇ ਤੁਸੀਂ ਆਪ ਗੁਰਬਾਣੀ ਪੜ੍ਹੋ ਜਾਂ ਆਪ ਕੀਰਤਨ ਕਰ ਲਓ ਜਾਂ ਸੁਣ ਲਓ, ਇਟਸ ਫੈਂਟੈਸਟਿਕ, ਹਾਂਜੀ, ਅਤੇ ਇਹਦੇ ਨਾਲ ਦੀ ਤਾਂ ਕੋਈ ਚੀਜ਼ ਹੀ ਨਹੀਂ ਗੀ। ਡਾਕਟਰ ਸਾਹਿਬ ਹੁਣ ਥੋੜ੍ਹਾ ਜਿਹਾ ਹੈਗਾ, 5-10 ਮਿੰਟ ਹੋ ਰਹੇ ਹੈਗੇ ਨੇ, ਜਿਹੜੇ ਹੁਣ ਲੋਕ ਘਰ, ਪਤਾ ਕਿ ਹੁਣ ਜਿੱਦਾਂ ਮੈਂ ਕਿਹਾ ਕਿ ਲੋਕਾਂ ਨੂੰ ਡੋਮੈਸਟਿਕ ਅਬਿਊਜ਼ ਅਤੇ ਮੈਂਟਲ ਦੇ ਕੇਸਿਸ ਅਤੇ ਡਿਪਰੈਸ਼ਨ ਦੇ ਕੇਸਿਸ ਦੇ ਕਾਫੀ ਇਨਕਰੀਜ਼ ਹੋ ਰਹੇ ਨੇ, 10 ਮਿੰਟ ਹੈਗੇ ਨੇ, ਸਾਡੇ ਪਾਸ ਟਾਈਮ ਇਨਫ ਹੈਗਾ। ਡਾਕਟਰ ਸਾਹਿਬ ਮੈਂ ਚਾਹਾਂਗਾ ਤੁਸੀਂ ਆਪਣਾ ਟਾਈਮ ਲਵੋ ਕਿ ਜਿਹੜਾ ਹੁਣ ਲਾਈਫ ਸਟਾਈਲ ਟੋਟਲੀ ਚੇਂਜ ਹੋ ਗਿਆ, ਐਕਸਰਸਾਈਜ਼ ਨਹੀਂ ਹੈ, ਦੌੜ ਭੱਜ ਨਹੀਂ ਹੈ, ਮਾਇੰਡ ਸਟੋਪ ਹੋ ਗਿਆ, ਜਿਹੜੀ ਫਾਸਟ ਲਾਈਫ ਸੀਗੀ ਉਹ ਨਹੀਂ ਹੈਗੀ, ਤੁਸੀਂ ਬਾਹਰ ਜਾ ਕੇ ਕੁਛ ਨਹੀਂ ਕਰ ਸਕਦੇ, ਕਈ ਦਫ਼ਾ ਹੁੰਦਾ ਸੀ ਕਿ ਚਲੋ ਮੈਂ ਗਾਰਡਨਿੰਗ ਕਰ ਲਵਾਂ ਜਾਂ ਮੈਂ ਕਾਰ ਹੀ ਧੋ ਲਾਂ ਮੇਰੀ ਉਹਨੂੰ ਕਰ ਲਵਾਂਗਾ, ਕੁਛ ਇੱਦਾਂ ਦੀ ਰਿਸਟ੍ਰਿਕਸ਼ਨ ਹੋ ਜਾਂਦੀਆਂ ਨੇ, ਬਹੁਤ ਰਿਸਟ੍ਰਿਕਸ਼ਨ ਇਹਨੇ ਨਹੀਂ ਕਰ ਸਕਦੇ ਕੁਛ, ਉਹਦੇ ਬਾਰੇ ਤੁਸੀਂ ਦੱਸੋ ਕਿ ਲੋਕਾਂ ਨੂੰ ਖਾਣ ਪੀਣ ਦੇ ਵਿੱਚ, ਡਾਇਟ ਦੇ ਵਿੱਚ ਕੋਈ ਇੱਦਾਂ ਦੀ ਕਿਹੜੀ ਚੀਜ਼ ਆ, ਆਪਣਾ ਇਮਿਊਨ ਸਿਸਟਮ ਸਟਰੋਂਗ, ਵਿਟਾਮਿਨ ਸੀ ਤਾਂ ਜ਼ਰੂਰੀ, ਆਮ ਰਿਕਮੈਂਡ ਕੀਤਾ ਜਾਂਦਾ ਵੈਰੀ ਸਟਰੋਂਗਲੀ, ਵਿਟਾਮਿਨ D12 ਸਾਡੇ 'ਚ ਬਹੁਤ ਜ਼ਿਆਦਾ ਕਮੀ ਹੈਗੀ ਹੈ, ਥੋੜ੍ਹਾ ਬਹੁਤਾ ਤੁਸੀਂ, ਮੈਂ ਚਾਹਾਂਗਾ ਮੈਡੀਕਲ ਟਰਮ ਉੱਪਰ ਲੋਕਾਂ ਨੂੰ ਐਡਵਾਈਸ ਦਿਓ। ਹਾਂਜੀ ਹਾਂਜੀ ਭਾਅ ਜੀ, ਦੈਟਸ ਰਾਈਟ। ਸੋ ਜਿੱਦਾਂ ਆਪਾਂ ਕਿਹਾ ਵੀ ਪਹਿਲਾਂ ਵੀ ਕਈ ਵਾਰ ਦੱਸ ਚੁੱਕੇ, ਵਿਟਾਮਿਨ ਸੀ ਜਿਹੜੀ ਉਹ ਜ਼ਰੂਰੀ ਆ, ਕਿਉਂਕਿ ਤੁਹਾਡੀ ਬਾਡੀ ਜਿਹੜੀ ਉਹ ਵਿਟਾਮਿਨ ਸੀ ਨੂੰ ਸਟੋਰ ਨਹੀਂ ਕਰਦੀ ਹੈਗੀ, ਅਤੇ ਨਾ ਹੀ ਆਪ ਬਣਾ ਸਕਦੀ ਆ, ਸੋ ਨਾਲ ਦੀ ਨਾਲ ਹਰ ਰੋਜ਼ ਵਿਟਾਮਿਨ ਸੀ ਖਾਣੀ ਜ਼ਰੂਰੀ ਆ। ਅਤੇ ਕੁਐਸਚਨ ਆਇਆ ਸੀ ਵੀ ਵਿਟਾਮਿਨ ਸੀ ਕਿੱਦਾਂ ਕੰਮ ਕਰਦੀ ਬਾਡੀ ਵਿੱਚ, ਕੀ ਕਰਦੀ ਹੈ, ਅਤੇ ਵਿਟਾਮਿਨ ਸੀ ਐਕਚੁਲੀ ਜਿਹੜੇ ਤੁਹਾਡੀ ਵਾਈਟ ਬਲੱਡ ਸੈਲਸ ਆ ਜਿਹੜੇ ਇਨਫੈਕਸ਼ਨ ਨਾਲ ਮੁਕਾਬਲਾ ਕਰਦੇ ਆ, ਵਿਟਾਮਿਨ ਸੀ ਉਹਨਾਂ ਨੂੰ ਵਧਾਉਂਦੀ ਆ, ਉਹ ਜ਼ਿਆਦਾ ਬਾਡੀ ਵਿੱਚ ਬਣਦੇ ਫਿਰ ਇਸ ਵੇਲੇ, ਅਤੇ ਜ਼ਿਆਦਾ ਬਣਦੇ ਆ, ਅਤੇ ਨਾਲੇ ਉਹ ਐਕਟਿਵ ਜ਼ਿਆਦਾ ਹੁੰਦੇ ਆ, ਉਹ ਜ਼ਿਆਦਾ ਤੇਜ਼ ਦੇ ਨਾਲ ਪਹੁੰਚਦੇ ਆ ਜਿੱਥੇ ਵੀ ਕਿਤੇ ਇਨਫੈਕਸ਼ਨ ਹੋਵੇ, ਅਤੇ ਉਹ ਐਕਟੀਵਿਟੀ ਉਹਨਾਂ ਜ਼ਿਆਦਾ ਹੁੰਦੀ ਆ, ਅਤੇ ਸਟਰੋਂਗ ਹੁੰਦੇ ਉਹ ਫਾਈਟ ਕਰਨ ਲਈ ਇਨਫੈਕਸ਼ਨ ਨਾਲ। ਅਤੇ ਵਿਟਾਮਿਨ ਡੀ ਜਿਹੜੀ ਆ ਤੁਹਾਨੂੰ ਪਤਾ ਹੀ ਆ ਵੀ ਉਹ ਵੀ ਸਾਨੂੰ ਜ਼ਰੂਰੀ ਆ, ਅਤੇ ਉਹ ਧੁੱਪ ਨਾਲ ਬਣਦੀ ਸਾਡੀ ਸਕਿਨ ਦੇ ਵਿੱਚ, ਅਤੇ ਵਿਟਾਮਿਨ ਡੀ ਦੇ ਬਹੁਤ ਹੀ ਜ਼ਿਆਦਾ ਰੋਲਸ ਹੈਗੇ ਆ ਸਾਡੇ ਸਰੀਰ ਦੇ ਵਿੱਚ, ਅਤੇ ਉਹ ਵੀ ਸਾਨੂੰ ਜ਼ਰੂਰੀ ਸਪਲੀਮੈਂਟ ਕਰਨਾ ਪੈਂਦਾ, ਕਿਉਂਕਿ ਇਸ ਮੁਲਕ ਵਿੱਚ ਜਿਹੜੀ ਧੁੱਪ ਬਹੁਤ ਘੱਟ ਪੈਂਦੀ ਆ, ਅਤੇ ਇੱਕ ਸਾਡੇ ਜਿਹੜੇ ਚਮੜੀ ਦਾ ਰੰਗ ਆ ਇਹ ਈਜ਼ੀਲੀ ਨਹੀਂ ਅਲਟਰਾਵਾਇਲਟ ਐਬਜ਼ੋਰਬ ਕਰਦਾ ਲਾਈਟ, ਅਤੇ ਸੋ ਵਿਟਾਮਿਨ ਡੀ ਸਾਡੇ ਸਕਿਨ ਵਿੱਚ ਬਹੁਤ ਘੱਟ ਬਣਦੀ ਆ, ਇਸ ਕਰਕੇ ਸਪਲੀਮੈਂਟ ਲੈਣਾ ਜ਼ਰੂਰੀ ਆ। ਅਤੇ ਮੈਂ ਰੈਕਮੈਂਡ ਕਰੂੰਗਾ ਵੀ ਇਸ ਵਿਟਾਮਿਨ ਡੀ ਜਿਹੜਾ ਤੁਸੀਂ ਲੈਣਾ ਉਹ ਓਲਿਵ ਓਇਲ ਦੇ ਵਿੱਚ ਹੋਵੇ ਜਾਂ ਐਸ ਡਰੋਪਸ ਜਾਂ ਕੈਪਸੂਲ, ਅਤੇ ਉਹ ਤੁਸੀਂ ਲੈਣਾ,
ਕਿਉਂਕਿ ਵਿਟਾਮਿਨ ਡੀ ਜਿਹੜਾ ਉਹ ਪਾਣੀ ਵਿੱਚ ਨਹੀਂ ਘੁਲਦਾ ਹੈਗਾ, ਉਹ ਫੈਟ ਵਿੱਚ ਘੁਲਦਾ ਹੈ। ਇਸੇ ਤਰ੍ਹਾਂ ਤੁਹਾਡੀ ਬੋਡੀ ਵਿਟਾਮਿਨ ਡੀ ਨੂੰ ਚੁੱਕ ਸਕਦੀ ਹੈ ਸਪਲੀਮੈਂਟ ਵਿੱਚੋਂ। ਅਤੇ ਜੇ ਤੁਹਾਨੂੰ ਹੈਗਾ ਫੇਫੜਿਆਂ ਦਾ ਕੋਈ ਪ੍ਰੋਬਲਮ ਅਤੇ ਕੋਵਿਡ ਕਰਕੇ, ਅਤੇ ਉੱਥੇ ਵਿਟਾਮਿਨ ਏ ਵੀ ਕਾਫੀ ਅੱਛਾ ਕੰਮ ਕਰਦੀ ਹੈ। ਅਤੇ ਵਿਟਾਮਿਨ ਏ ਜਿਹੜੀ ਆ ਉਹ ਮਿਊਕਸ ਮੈਂਬਰੇਨਸ ਜਿਹਨੂੰ ਕਹਿੰਦੇ ਆ, ਫੇਫੜਿਆਂ ਦੇ ਜਿੱਦਾਂ ਮੈਂਬਰੇਨਸ ਹੁੰਦੇ ਆ ਅੰਦਰਲੇ, ਅਤੇ ਉਹ 'ਤੇ ਬਹੁਤ ਅੱਛਾ ਹੀ ਕੰਮ ਕਰਦੀ ਆ, ਅਤੇ ਉਹਨਾਂ ਦੀ ਰਿਕਵਰੀ ਕਰਨ ਲਈ ਬਹੁਤ ਹੈਲਪ ਕਰਦੀ ਵਿਟਾਮਿਨ ਏ। ਅਤੇ ਉੱਦਾਂ ਚਲੋ ਇਸ ਆਪਾਂ ਐਕਸਟਰਾ ਸਪਲੀਮੈਂਟ ਲੈ ਸਕਦੇ ਇਹਨਾਂ ਵਿਟਾਮਿਨਸ ਦਾ, ਪਰ ਜੇ ਤੁਸੀਂ ਜਨਰਲ ਮਲਟੀ ਵਿਟਾਮਿਨ ਅਤੇ ਮਲਟੀ ਮਿਨਰਲ ਲਓ, ਅਤੇ ਉਹ ਤਾਂ ਤੁਹਾਨੂੰ ਹਰ ਰੋਜ਼ ਹੀ ਇੱਕ ਕੈਪਸੂਲ ਖਾਣਾ ਚਾਹੀਦਾ ਹੈ, ਕਿਉਂਕਿ ਸਾਰੇ ਵਿਟਾਮਿਨਸ ਦੀ ਸਾਨੂੰ ਘਾਟ ਪੈ ਸਕਦੀ ਆ, ਕਿਉਂਕਿ ਜਿਹੜੇ ਫੂਡਸ ਅੱਜ ਕੱਲ੍ਹ ਮਿਲਦੇ ਆ ਸਾਨੂੰ, ਫਰੈਸ਼ ਫੂਡਸ ਵੀ ਹੈਗੇ ਆ, ਅਤੇ ਉਹ ਉਹਨਾਂ ਵਿੱਚ ਇੰਨੇ ਵਿਟਾਮਿਨਸ ਅਤੇ ਮਿਨਰਲਸ ਨਹੀਂ ਹੁੰਦੇ ਅੱਜ ਕੱਲ੍ਹ, ਕਿਉਂਕਿ ਉਹ ਜਿਹੜੀ ਜ਼ਮੀਨ ਆ, ਜਿਹੜੀ ਸੋਇਲ ਆ, ਉਹਨੂੰ ਓਵਰ ਫਾਰਮਿੰਗ ਕਰ ਰਹੇ ਆ ਇਸ ਵੇਲੇ, ਅਤੇ ਕਦੇ ਉਹਨੂੰ ਖੇਤ ਨੂੰ ਰੈਸਟ ਨਹੀਂ ਮਿਲਦੀ ਹੈਗੀ, ਅਤੇ ਕਈ ਕਈ ਫਸਲਾਂ ਕੱਢਦੇ ਆ। ਇਸ ਕਰਕੇ ਫਿਰ ਜਿਹੜਾ ਆਪਾਂ ਫੂਡ ਖਾਂਦੇ ਹਾਂ ਅਤੇ ਉਹਦੇ ਵਿੱਚ ਵੀ ਕਮੀ ਹੋ ਜਾਂਦੀ ਆ, ਅਤੇ ਸਾਨੂੰ ਸਪਲੀਮੈਂਟ ਲੈਣਾ ਚਾਹੀਦਾ, ਆਲ ਵਿਟਾਮਿਨਸ ਐਂਡ ਆਲ ਮਿਨਰਲਸ ਜਿਹੜੇ ਆ, ਅਤੇ ਜਨਰਲ ਸਪਲੀਮੈਂਟ ਬਹੁਤ ਹੀ ਜ਼ਰੂਰੀ ਆ। ਅਤੇ ਬਾਕੀ ਆਪਾਂ ਕਾਫੀ ਕਹਿ ਚੁੱਕੇ ਆਲਰੇਡੀ ਪਿਆ, ਆਪਣਾ ਮਾਇੰਡ ਜਿਹੜਾ ਪੋਜ਼ੀਟਿਵ ਰੱਖਣਾ ਹਰ ਵੇਲੇ, ਅਤੇ ਚੜ੍ਹਦੀ ਕਲਾਂ 'ਚ ਰਹਿਣ ਦੀ ਕੋਸ਼ਿਸ਼ ਕਰਨੀ ਆ, ਅਤੇ ਇਹੀ ਸਾਨੂੰ ਸਾਡੇ ਗੁਰੂ ਸਾਹਿਬ ਨੇ ਸਿਖਾਇਆ, ਅਤੇ ਜਿੱਦਾਂ ਵੀ ਤੁਹਾਡੇ ਨਾਲ ਸਿਚੁਏਸ਼ਨ ਹੋਵੇ, ਜੋ ਮਰਜ਼ੀ ਹੋਵੇ, ਤੁਸੀਂ ਚੜ੍ਹਦੀ ਕਲਾਂ 'ਚ ਰਹਿਣਾ ਹਰ ਵੇਲੇ, ਅਤੇ ਗੁਰੂ ਤੁਹਾਡਾ ਆਪ ਹੀ ਭਲਾ ਕਰੂਗਾ। ਅਤੇ ਜਿੱਦਾਂ ਆਪਾਂ ਕਹਿੰਦੇ ਹਾਂ ਵੀ ਤੁਸੀਂ ਗੁਰਬਾਣੀ ਵੱਲ ਧਿਆਨ ਦੇਣਾ, ਅਤੇ ਤੁਹਾਡੇ ਮਨ ਨੂੰ ਸ਼ਾਂਤੀ ਰਹੇਗੀ। ਡਾਕਟਰ ਸਾਹਿਬ ਬਹੁਤ ਅੱਛਾ, ਮੈਂ ਹਮੇਸ਼ਾ ਕਹਿੰਦਾ ਹੁੰਦਾ ਮੇਰੇ ਸ਼ੋਅ ਦੇ ਵਿੱਚ, ਜਦੋਂ ਵੀ ਅਸੀਂ ਕੋਈ ਐਜੂਕੇਸ਼ਨ ਇਨਫੋਰਮੇਟਿਵ ਸ਼ੋਅ ਕਰਦੇ ਹਾਂ, ਬੰਦਾ ਕਹਿੰਦਾ ਜੀ ਇਹ ਤਾਂ ਕਿੰਨਾ ਸਾਲ ਹੋ ਗਿਆ, ਅੱਜ ਐਨੀਵਰਸਰੀ ਹੈਗੀ ਹੈ, ਰੋਜ਼ ਉਹੀ ਗੱਲਾਂ ਉਹੀ ਗੱਲਾਂ। ਕਿਉਂਕਿ ਕਈ ਦਫ਼ਾ ਜੋ ਮੈਂ ਜਾਂ ਕੋਈ ਡਾਕਟਰ ਸਾਹਿਬ ਕੋਈ ਗੱਲ ਕਰਦੇ, ਕੋਈ ਇੱਦਾਂ ਦੀ ਚੀਜ਼ ਬੰਦਾ ਲਫ਼ਜ਼ ਕਹਿ ਦਿੰਦਾ ਨਾ, ਉਹ ਬੰਦੇ ਦੀਆਂ ਅੱਖਾਂ ਖੁੱਲ੍ਹ ਜਾਂਦੀਆਂ, ਯਾਰ ਠੀਕ ਹੈ ਮੈਂ ਤਾਂ ਇਹਦੇ ਬਾਰੇ ਸੋਚਿਆ ਨਹੀਂ। ਕਈ ਦਫ਼ਾ ਤੁਸੀਂ ਦੋ ਬ੍ਰੇਨ ਕੰਮ ਕਰਦੇ ਨੇ, ਤੁਸੀਂ ਬੜਾ ਅੱਛਾ ਜਵਾਬ ਆਪਣਾ ਸੁਧਾਰ ਕਰ ਸਕਦੇ ਜ਼ਿੰਦਗੀ ਵਿੱਚ। ਇਕੱਲੇ ਲਈ ਮੁਸ਼ਕਿਲ ਹੁੰਦਾ, ਦੋ ਦਿਮਾਗ ਹੋ ਜਾਣ, ਅਗਰ ਤੁਸੀਂ ਸੰਗਤ ਨਾਲ ਬੈਠਦੇ ਹੋ, ਆਪਣੀ ਫੈਮਿਲੀ ਨੂੰ ਰਿੰਗ ਕਰਦੇ ਹੋ, ਬੜੇ ਬੜੇ ਸਵਾਲ ਜਵਾਬ ਨਿਕਲਦੇ ਤੁਸੀਂ। ਡਾਕਟਰ ਸਾਹਿਬ ਜਿੱਦਾਂ ਅਸੀਂ ਲੋਕਾਂ ਨੂੰ ਕਹਿੰਦੇ ਕਿ ਬੜਾ ਸਿੰਪਲ ਲਫ਼ਜ਼, ਗੌਰਮੈਂਟ ਨੇ ਗਾਈਡਲਾਈਨ ਦਿੱਤੀ ਹੈ, ਤੁਸੀਂ ਇਹ ਕਰੋ ਵੋ ਕਰੋ, ਜਿੱਥੇ ਤੱਕ ਮੈਨੂੰ ਲੱਗਦਾ ਜੋ ਬਿਮਾਰੀ ਹਾਲੇ ਤੱਕ ਚੱਲੀ ਜਾ ਰਹੀ ਹੈ, ਆਪਣਾ ਮੈਂ ਖੁਦ ਆਪਣਾ ਐਕਸਪੀਰੀਅੰਸ ਉਹਦਾ ਜੋ ਸੁਣਿਆ ਜਾਂਦਾ ਉਹਦੇ ਬਾਰੇ ਮੈਂ ਗੱਲ ਕਰਦਾ, ਅਸੀਂ ਮਾਸਕ ਪਾਉਣਾ ਸ਼ੁਰੂ ਜ਼ਰੂਰ ਕਰਦੇ ਹਾਂ, ਉਹਦੇ ਨਾਲ ਅਸੀਂ ਆਵਾਗੌਨ ਬਾਹਰ ਚਲੇ ਜਾਂਦੇ ਹਾਂ, ਅਸੀਂ ਸੁਪਰ ਮਾਰਕੀਟ ਚਲੇ ਗਏ, ਕੋਈ ਆਈਟਮ ਚੱਕਿਆ ਨਹੀਂ, ਉਦੋਂ ਤੁਹਾਨੂੰ ਨਹੀਂ ਆਇਆ, ਤੁਸੀਂ ਰੱਖ ਦਿੱਤਾ, ਇੱਕ ਹੋਰ ਬੰਦਾ ਆਇਆ ਜਿਹੜਾ ਪੋਜ਼ੀਟਿਵ ਸੀਗਾ, ਉਹਨੇ ਵੀ ਉੱਥੇ ਰੱਖ ਦਿੱਤਾ, ਦੁਬਾਰਾ ਜਾ ਕੇ ਤੁਸੀਂ ਹੱਥ ਲਾ ਲਿਆ, ਤੁਸੀਂ ਟਰੋਲੀ ਨੂੰ ਹੱਥ ਲਾ ਲਿਆ, ਤੁਸੀਂ ਬਾਸਕਟ ਨੂੰ ਲਾ ਲਿਆ, ਤੁਸੀਂ ਕਿਤੇ ਹੋਰ ਵੀ ਚੀਜ਼ ਨੂੰ ਹੱਥ ਲਾ ਲਿਆ, ਅਤੇ ਤੁਸੀਂ ਆਪਣਾ ਨੱਕ ਸਾਫ਼ ਕਰਦੇ ਹੋ, ਮੂੰਹ ਸਾਫ਼ ਕਰਦੇ ਹੋ, ਜਾਂ ਅੱਖਾਂ ਨੂੰ ਮਲਦੇ ਹੋ, ਉਹ ਬਿਮਾਰੀ ਤਾਂ ਫਿਰ ਇੱਦਾਂ ਹੀ ਫੈਲਦੀ ਹੈ ਨਾ, ਅਤੇ ਇਕੱਲਾ ਮਾਸਕ ਲਾਉਂਦਾ ਤਾਂ ਫਾਇਦਾ ਨਹੀਂ ਹੈਗਾ ਫਿਰ। ਹਾਂਜੀ ਇੱਦਾਂ ਵੀ ਹੋ ਸਕਦਾ, ਦੈਟਸ ਰਾਈਟ। ਸੋ ਇਹ ਇੱਥੋਂ ਪ੍ਰੂਫ ਮਿਲ ਜਾਂਦਾ ਵੀ ਇੱਕ ਬੰਦੇ ਨੇ ਜੇ ਨਹੀਂ ਗਾਈਡਲਾਈਨ ਫੋਲੋ ਕੀਤੇ, ਉਹ ਹੋਰਨਾਂ ਨੂੰ ਕਿੰਨੇ ਖਤਰੇ 'ਚ ਪਾ ਰਿਹਾ। ਹਾਂਜੀ ਸੋ ਬੈਸਟ ਥਿੰਗ ਆ, ਤੁਸੀਂ ਐਂਟੀਬੈਕਟੀਰੀਅਲ ਵਾਈਪਸ ਮਿਲ ਜਾਂਦੇ ਆ, ਅਤੇ ਜਦੋਂ ਤੁਸੀਂ ਸ਼ੋਪਿੰਗ ਕਰਦੇ ਆ, ਅਤੇ ਉਹ ਹੱਥਾਂ ਨਾਲ ਜ਼ਰੂਰ ਆਪਣੇ ਹੱਥ ਵਾਈਪਸ ਦੇ ਨਾਲ ਸਾਫ਼ ਕਰ ਲਓ, ਅਤੇ ਜਿਹੜੀ ਟਰੋਲੀ ਆ ਉਹਨੂੰ ਵੀ ਸਾਫ਼ ਕਰ ਲਓ ਪਹਿਲਾਂ, ਕਿਉਂਕਿ ਟਰੋਲੀ 'ਤੇ ਵੀ ਉਹਨੇ ਐਕਸਪੈਰੀਮੈਂਟ ਕਰਕੇ ਦੇਖ ਚੁੱਕੇ ਆ ਵੀ ਟਰੋਲੀ ਦੇ ਹੈਂਡਲ ਜਿਹੜਾ ਉਹਦੇ ਵਿੱਚ ਕਿੰਨੇ ਜਰਮ ਲੱਗੇ ਹੁੰਦੇ ਲੋਕਾਂ ਦੇ। ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਇਹ ਨਾ ਬੜਾ ਬੜਾ ਇੰਪੋਰਟੈਂਟ ਹੈਗਾ ਕਿ ਥੋੜ੍ਹੀ ਜਿਹੀ ਚੀਜ਼ਾਂ ਅਸੀਂ ਆਪਣੇ ਮਾਇੰਡ 'ਚ ਰੱਖੀਏ। ਜਿਹੜਾ ਡਾਕਟਰ ਸਾਹਿਬ ਨੇ ਕਿਹਾ, ਅਗਰ ਤੁਸੀਂ ਪਹਿਲਾਂ ਸਾਰੇ ਲੋਕਡਾਊਨ ਵੱਲੋਂ ਜਿੱਥੇ ਬਾਹਰ ਨਹੀਂ ਜਾਣਾ, ਕਿਸੇ ਨੂੰ ਮਿਲਣਾ ਨਹੀਂ, ਇੰਪੋਰਟੈਂਟ ਹੈ, ਵੈਰੀ ਇੰਪੋਰਟੈਂਟ, ਉਹਦਾ ਮਤਲਬ ਹੈ ਕਿਉਂ ਰਿਸਟ੍ਰਿਕਸ਼ਨ ਹੈਗੀ ਹੈ, ਕਿ ਦੈਟ ਵਿਲ ਕਿਲ ਦਾ ਵਾਇਰਸ ਕੁਇਕਲੀ। ਬਾਕੀ ਫੇਸ ਤੁਸੀਂ ਮਾਸਕ ਪਾਉਂਦੇ ਹੋ, ਉਹ ਵੀ ਹੈਗਾ, ਡਿਸਟੈਂਸ ਬਹੁਤ ਜ਼ਰੂਰੀ ਹੈਗਾ। ਮੈਂ ਬੇਸ਼ੁਮਾਰ ਦੇਖਦਾ, ਅਗਰ ਮੈਂ ਆਪਣੇ ਲੋਕਲ ਏਰੀਆ ਦੀ ਗੱਲ ਕਰਾਂ, ਉੱਥੇ ਬਹੁਤ ਬਹੁਤ ਘੱਟ ਲੋਕ ਫੋਲੋ ਕਰਦੇ ਨੇ, ਮਾਸਕ ਜ਼ਰੂਰ ਪਾਇਆ ਹੁੰਦਾ, ਹੋਰ ਕਿਸੇ ਦੀ ਤਰ੍ਹਾਂ ਦੀ ਰਿਸਟ੍ਰਿਕਸ਼ਨ ਜਿਹੜੀ ਗੌਰਮੈਂਟ ਨੇ ਦਿੱਤੀ ਗਈ ਉਹ ਨਹੀਂ ਫੋਲੋ ਕਰਦੇ। ਡਾਕਟਰ ਸਾਹਿਬ ਬਹੁਤ ਬਹੁਤ ਇੰਪੋਰਟੈਂਟ ਹੈਗਾ, ਅਸੀਂ ਪਹਿਲਾਂ ਸ਼ੁਰੂਆਤ ਦੇ ਵਿੱਚ ਜਦੋਂ ਹੋਇਆ ਪੈਨਿਕ ਕਰਦੇ ਸੀਗੇ, ਕਦੀ ਕੋਈ ਤੁਸੀਂ ਬਾਹਰੋਂ ਸ਼ੋਪਿੰਗ ਲੈ ਕੇ ਆਉਣੀ, ਲੋਕ ਉੱਪਰ ਨਹੀਂ ਸੀ ਲੈ ਕੇ ਜਾਂਦੇ, ਇੱਕ ਅੱਧਾ ਦਿਨ ਉਹਨੂੰ ਥੱਲੇ ਪੇ ਰਹਿ ਦੇਣਾ, ਉਹਨੂੰ ਸੈਨੇਟਾਈਜ਼ਰ ਯੂਜ਼ ਕਰਨਾ, ਉਹਨੂੰ ਇਕੱਲੀ ਇਕੱਲੀ ਸਬਜ਼ੀ ਨੂੰ ਡੱਬਿਆਂ ਨੂੰ ਧੋ ਕੇ ਫਿਰ ਰੱਖਣਾ, ਹੱਥ ਸੈਨੇਟਾਈਜ਼ ਕਰਨੇ, ਅਸੀਂ ਉੱਥੇ ਬਹੁਤ ਨਾ ਈਜ਼ੀ ਹੋ ਗਿਆ ਬਹੁਤ ਜ਼ਿਆਦਾ, ਕਿਉਂਕਿ ਜਾਂ ਤਾਂ ਅਸੀਂ ਕੇਅਰਲੈਸ ਹੋ ਗਏ, ਜਾਂ ਤੁਹਾਨੂੰ ਲੱਗਦਾ ਕਿ ਨਹੀਂ ਹੁਣ ਮੈਨੂੰ ਬਿਮਾਰੀ ਨਹੀਂ ਹੈਗੀ, ਮੈਂ ਸੂਆ ਲਗਾਇਆ, ਇਸ ਕਰਕੇ ਮੇਰਾ ਫੀਲ ਹੋ ਰਿਹਾ ਕਿ ਬਿਮਾਰੀ ਹਾਲੀ, ਇਸ ਕਰਕੇ ਉਹਦੇ ਕੇਸਿਸ ਕਾਫੀ ਹੈਗੇ ਨੇ। ਹਾਂਜੀ ਇੱਦਾਂ ਹੀ ਆ, ਅਸੀਂ ਕੇਅਰਲੈਸ ਹੋ ਜਾਂਦੇ ਐਕਚੁਅਲੀ ਭਾਅ ਜੀ, ਦੱਸ ਦਾ ਪ੍ਰੋਬਲਮ ਹੈ ਨਾ, ਕਹਿੰਦੇ ਚਲੋ ਇੰਨਾ ਚਿਰ ਹੋ ਗਿਆ ਤਾਂ ਚੱਲੀ ਜਾਂਦੀ ਆ, ਬੰਦਾ ਬੋਰ ਹੋ ਜਾਂਦਾ, ਫੈਟਾ ਪਿਆ ਹੋ ਜਾਂਦਾ, ਸੋ ਇਸ ਕਰਕੇ ਵੀ ਕੇਅਰਲੈਸ ਹੋ ਜਾਂਦਾ। ਪਰ ਆਪਣਾ ਚਾਹੀਦਾ ਸਾਨੂੰ ਵੀ ਹਾਲੇ ਵੀ ਕੇਅਰਫੁਲ ਹੋ ਕੇ ਰਹੀਏ,
ਕਿਉਂਕਿ ਇਹ ਕੇਸਿਸ ਹੁਣ ਜ਼ਿਆਦਾ ਸਵੇਰ ਲੋਕਡਾਊਨ ਹੋਇਆ ਤਾਂ ਘਟੇ ਆ, ਅਤੇ ਚਾਂਸ ਹੈਗਾ ਵੀ ਜਦੋਂ ਲੋਕਡਾਊਨ ਖੁੱਲ੍ਹ ਗਿਆ ਫਿਰ ਦੁਬਾਰਾ ਵੱਧ ਸਕਦੇ ਆ। ਹਾਂਜੀ, ਬਿਲਕੁਲ ਥਰਡ ਥਰਡ ਵੇਵ ਫਿਰ ਆ ਸਕਦੀ ਆ, ਅਤੇ ਯੂਰਪ ਵਿੱਚ ਤਾਂ ਤੁਹਾਨੂੰ ਪਤਾ ਵੀ ਥਰਡ ਵੇਵ ਆ ਚੁੱਕੀ ਹੈ, ਅਤੇ ਇੱਥੇ ਯੂਕੇ 'ਚ ਵੀ ਆ ਸਕਦੀ ਹੈ, ਕੋਈ ਸ਼ੱਕ ਨਹੀਂ ਗੀ। ਸੋ ਜਿੰਨਾ ਵੀ ਕੇਅਰਫੁਲ ਹੋ ਸਕਦੇ ਆ ਉਹ ਆਪਣਾ ਜ਼ਰੂਰ ਮੇਨਟੇਨ ਕਰੋ, ਅਤੇ ਇਹ ਡਿਊਟੀ ਆ ਸਾਡੇ ਆਪਣੇ ਆਪਣੇ ਇਕੱਲੇ ਇਕੱਲੇ ਦੀ ਡਿਊਟੀ ਆ ਵੀ ਜ਼ਰੂਰ ਕੇਅਰਫੁਲ ਰਹੋ ਅਤੇ ਆਪਣੇ ਆਪ ਨੂੰ ਬਚਾਓ ਅਤੇ ਹੋਰਨਾਂ ਨੂੰ ਵੀ ਬਚਾਓ। ਹਾਂਜੀ ਡਾਕਟਰ ਸਾਹਿਬ, ਜਿੱਦਾਂ ਹੁਣ ਮੈਂ ਸਿੰਪਲ ਗੱਲ ਕਰਾਂ, ਲੈਟਰ ਆਉਂਦੀਆਂ ਨੇ ਤੁਹਾਨੂੰ, ਇਨਸਾਨ ਦੌੜਿਆ ਜਾਂਦਾ ਕਿ ਲੈਟਰ ਆਈ ਹੈ, ਉਹ ਹੁਣ ਸਾਲ ਹੋ ਗਿਆ, ਕਿਹੜਾ ਕੋਈ ਅੱਧੀ ਨਿਊਜ਼ ਹੋਣੀ ਹੈ ਕਿ ਤੁਸੀਂ ਹੁਣੀ ਖੋਲ੍ਹਣੀ ਹੈ, ਅਤੇ ਲੋਕ ਉਹਦਾ ਇੰਤਜ਼ਾਰ ਨਹੀਂ ਕਰਦੇ। ਦੈਟ ਇਜ਼ ਅ ਡੇਂਜਰ ਐਜ਼ ਵੈਲ, ਕਿਉਂਕਿ ਤੁਸੀਂ ਇੱਕ ਅੱਧਾ ਦਿਨ ਪਈ ਰਹਿਣ ਦਿਓ ਉਹਨੂੰ, ਇੱਕ ਥੋੜ੍ਹੇ ਘੰਟੇ ਪਈ ਰਹਿਣ ਦਿਓ, ਜਦੋਂ ਪਿੱਕ ਜਾਣਾ ਮੇਕ ਸ਼ੋਰ ਤੁਸੀਂ ਉਹਦੇ 'ਤੇ ਸਪਰੇ ਕਰਕੇ ਐਂਟੀ ਦਾ ਸੈਨੀਟਾਈਜ਼ਰ ਯੂਜ਼ ਕਰਕੇ ਉਹਨੂੰ ਖੋਲ੍ਹੋ, ਫਿਰ ਹੱਥ ਧੋਵੋ, ਯੂਨੋ ਜਿੰਨੀ ਵੀ ਤੁਸੀਂ ਪ੍ਰੀਕੋਸ਼ਨ ਲੈ ਸਕਦੇ ਆਪਣੇ ਘਰ ਖਾਲੀ ਰੱਖੋ। ਡਾਕਟਰ ਸਾਹਿਬ, ਦੂਸਰੀ ਗੱਲ, ਤੁਹਾਡਾ ਤੁਸੀਂ ਸਾਰੇ ਘਰ ਬੈਠੇ ਹੋ, ਇੱਕ ਫੈਮਿਲੀ ਮੈਂਬਰ ਬਾਹਰ ਜਾਂਦਾ ਹੈਗਾ ਇਕੱਲਾ, ਉਹ ਜਦੋਂ ਵਾਪਸ ਆਉਂਦਾ 100% ਉਹਦਾ ਰਿਸਕ ਹੈਗਾ, ਕਿੱਥੋਂ ਆਇਆ, ਕਿਹੜੀ ਚੀਜ਼ਾਂ ਨੂੰ ਹੱਥ ਲਾਇਆ, ਉਹਨੇ ਕਿੰਨੀ ਸੇਫਟੀ ਰੱਖੀ ਹੈ, ਉਹ ਬਾਹਰੋਂ ਤਾਂ ਬਿਮਾਰੀ ਘਰ ਲੈ ਕੇ ਆ ਸਕਦਾ। ਜਿਹੜੇ ਘਰ ਬੈਠੇ ਨੇ, ਇੱਕ ਸਾਲ ਲੋਕਡਾਊਨ ਹੋਇਆ, ਉਹਨਾਂ ਦੀ ਲਾਈਫ ਡੇਂਜਰ 'ਚ ਪੈ ਜਾਂਦੀ। ਬਿਲਕੁਲ ਬਿਲਕੁਲ ਇੱਦਾਂ ਦੇ ਕੇਸ ਹੋਏ ਆ ਭਾਜੀ, ਦੇਖੇ ਆ, ਅਤੇ ਇੱਦਾਂ ਭਈ ਇੱਕ ਮੈਂਬਰ ਬਾਹਰ ਗਿਆ, ਉਹ ਥੋੜੇ ਕੇਅਰਲੈਸ ਸੀ, ਸ਼ੋਪਿੰਗ ਸ਼ੋਪਿੰਗ ਕੀਤੀ ਅਤੇ ਘਰ ਨੂੰ ਆ ਗਿਆ, ਅਤੇ ਉੱਥੇ ਜਿਹੜੇ ਬਜ਼ੁਰਗ ਸੀਗੇ ਉਹਨਾਂ ਨੂੰ ਕਰੋਨਾ ਹੋ ਗਿਆ ਸਵੇਰਲੀ, ਅਤੇ ਉਹ ਕਰਕੇ ਜਿਹੜਾ ਲਿਆਇਆ ਘਰ ਉਹ ਥੋੜੀ ਜਿਹੀ ਯੰਗ ਸੀ, ਉਹਨੂੰ ਇੰਨਾ ਸਵੇਰਲੀ ਨਹੀਂ ਹੋਇਆ, ਅਤੇ ਉਹ ਫਿਰ ਸਾਰੀ ਫੈਮਿਲੀ ਨੂੰ ਘਰ 'ਚ ਹੋ ਜਾਂਦਾ, ਅਤੇ ਜਿਹਨੂੰ ਪਹਿਲਾਂ ਕੋਈ ਆਲਰੇਡੀ ਐਗਜਿਸਟਿੰਗ ਕੋਈ ਬਿਮਾਰੀ ਪਹਿਲੀ ਹੈਗੀ ਆ, ਅਤੇ ਉਹਦੇ ਲਈ ਜ਼ਿਆਦਾ ਖਰਾਬ ਹੋ ਜਾਂਦਾ। ਹਾਂਜੀ, ਉਹਦੇ ਲਈ ਜ਼ਿਆਦਾ ਰਿਸਕ ਆ, ਅਤੇ ਵੀ ਉਹਨੂੰ ਜ਼ਿਆਦਾ ਸੀਰੀਅਸ ਇਨਫੈਕਸ਼ਨ ਹੁੰਦਾ। ਇਟਸ ਡਿਫੀਕਲਟ ਟੂ ਸੇ ਕਿ ਮੈਂ ਕਿਸੇ ਦਾ ਬਿਜ਼ਨਸ ਦਾ ਨਿੰਦਿਆ ਨਹੀਂ ਕਰਦੇ, ਕੋਈ ਖਰਾਬ ਨਹੀਂ ਕਰਦੇ, ਤੁਸੀਂ ਬੈਂਕ 'ਚ ਜਾਂਦੇ ਹੋ, ਕਾਊਂਟਰ ਦੇ ਕੋਲ ਖੜ੍ਹੇ ਹੁੰਦੇ ਹੋ, ਉਹਨਾਂ ਦਾ ਪੈੱਨ ਯੂਜ਼ ਕਰਦੇ ਹੋ ਤੁਸੀਂ, ਕੈਬ ਡਰਾਈਵਰਸ ਹੈਗੇ ਨੇ, ਬਿਲਡਰਸ ਅਗਰ ਤੁਹਾਡੇ ਕੰਮ ਕਰਦੇ ਨੇ, ਐਜ਼ ਅ ਡੀਸੈਂਸੀ ਤੁਸੀਂ ਉਹਨਾਂ ਨੂੰ ਕਰਸੀ ਦੇ ਨਾਲ ਚਾਹ ਬਣਾ ਕੇ ਦਿੰਦੇ ਹੋ, ਉਹ ਭਾਂਡੇ ਤੁਸੀਂ ਅੰਦਰ ਲੈ ਕੇ ਆਉਂਦੇ ਹੋ ਵਾਪਸ, ਯੂਨੋ ਛੋਟੇ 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 ਛੋਟੀਆਂ ਚੀਜ਼ਾਂ ਹੈਗੀਆਂ, ਦਿਸ ਇਜ਼ ਵੇਅਰ ਦਾ ਬਿਮਾਰੀ ਤੁਸੀਂ ਤੁਹਾਨੂੰ ਖਿਆਲ ਕਰਨਾ ਪਏਗਾ, ਤੁਸੀਂ ਆਪਣਾ ਮੂੰਹ ਢੱਕ ਕੇ ਚਲੇ ਗਏ, ਸਭ ਕੁਛ ਕਵਰ ਕੀਤਾ, ਲੇਕਿਨ ਡੇਂਜਰ ਇਸੇ ਲਾਦੇ। ਡਾਕਟਰ ਸਾਹਿਬ, ਇੱਕ ਮਿਨਟ ਰਹਿੰਦਾ, ਅੱਧੇ ਮਿਨਟ 'ਚ ਕੁਛ ਹੋਰ ਕਹਿਣਾ ਚਾਹੁੰਦੇ ਹੋ ਤੁਸੀਂ? ਹਾਂ, ਯੂ ਕੋਲ ਹਾਫ ਅ ਮਿਨਟ। ਨਹੀਂ ਜੀ, ਕੋਈ ਹੁਣ ਆਪਾਂ ਖਾਸ ਗੱਲ ਤਾਂ ਆਪਾਂ ਕਰ ਚੁੱਕੇ ਹਾਂ, ਪਰ ਇਹੀ ਆ ਵੀ ਸਾਡੀ ਆਪਣੀ ਆਪਣੀ ਡਿਊਟੀ ਆ ਵੀ ਕੇਅਰਫੁਲ ਹੋ ਕੇ ਰਹਿਣਾ, ਅਤੇ ਨਾ ਤੁਸੀਂ ਆਪਣੇ ਆਪਣੇ ਰਿਸਕ ਲਓ ਅਤੇ ਨਾ ਆਪਣੇ ਰਿਸ਼ਤੇਦਾਰਾਂ ਨੂੰ ਰਿਸਕ ਵਿੱਚ ਪਾਓ। ਹਾਂਜੀ, ਸੋ ਜਸਟ ਟੇਕ ਕੇਅਰ। ਬਾਕੀ ਬੱਚੇ ਵਾਪਸ ਸਕੂਲ ਗਏ ਨੇ ਹੁਣ, ਤੁਹਾਨੂੰ ਪਤਾ ਉਹ ਵੀ ਤਾਂ ਡੇਂਜਰ ਹੈ ਗਿਆ ਇੱਕ ਤਰ੍ਹਾਂ ਦਾ, ਕਿਉਂਕਿ ਬੱਚੇ ਆ ਮੋਰ ਕੇਅਰਲੈਸ, ਉਹਨਾਂ ਨੂੰ ਦੇ ਡੋਂਟ ਅੰਡਰਸਟੈਂਡ ਕਿ ਕਿੰਨੀ ਸੀਰੀਅਸ ਬਿਮਾਰੀ ਹੈਗੀ, ਕੀ ਕਰਨਾ ਨਹੀਂ ਕਰਨਾ, ਉਹ ਵੀ ਤਾਂ ਬੜਾ ਵੱਡਾ ਰਿਸਕ ਹੈ ਡਾਕਟਰ ਸਾਹਿਬ। ਹਾਂਜੀ, ਉਹ ਵੀ ਰਿਸਕ ਹੈਗਾ, ਫੋਰਚੂਨੇਟਲੀ ਉਹਨਾਂ ਦੇ ਹੁਣ 2 ਵਾਰੀ ਹਫ਼ਤੇ ਵਿੱਚ ਚੈਕਿੰਗ ਕਰਦੇ ਨਾਲ ਦੇ ਨਾਲ ਬੱਚਿਆਂ ਦੀ, ਅਤੇ ਸੋ ਦੈਟਸ ਅ ਗੁੱਡ ਥਿੰਗ। ਹਾਂਜੀ, ਜੇ ਉਹਨਾਂ ਨੂੰ ਹੋਇਆ ਵੀ ਤਾਂ ਇੱਕਦਮ ਪਤਾ ਲੱਗ ਜਾਏਗਾ, ਪਰ ਹੁਣ ਬੱਚੇ ਵੀ ਕਿੰਨਾ ਕੁ ਘਰ ਬੈਠੇ ਰਹਿਣ, ਸਕੂਲ ਤਾਂ ਜਾਣਾ। ਡਾਕਟਰ ਸਾਹਿਬ, ਥੈਂਕ ਯੂ, ਮਾਫੀ ਚਾਹਾਂਗਾ, ਥੈਂਕ ਯੂ, ਬਹੁਤ ਬਹੁਤ ਮਿਹਰਬਾਨੀ, ਬਹੁਤ ਅੱਛਾ ਇਨਫੋਰਮੇਸ਼ਨ। ਨੈਕਸਟ ਵੀਕ ਸੇਮ ਟਾਈਮ ਸੇਮ ਪਲੇਸ ਤੁਹਾਡੇ ਨਾਲ ਮੁਲਾਕਾਤ ਹੋਗੀ। ਪਲੀਜ਼ ਆਪਣਾ ਖਿਆਲ ਰੱਖਿਓ, ਆਪਣਾ, ਆਪਣੀ ਫੈਮਿਲੀ ਦਾ, ਆਪਣੇ ਬੱਚਿਆਂ ਦਾ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।